ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਅੱਜ ਦੇ ਹਫਤਾਵਾਰੀ ਪ੍ਰੋਗਰਾਮ ਜਿਹਦਾ ਕਿ ਵਾਇਸ ਆਫ ਮਾਨਵਤਾ ਦੇ ਕੋਆਰਡੀਨੇਟਰ ਨੇ ਸਰਵੇਸ਼ ਸਿੰਘ ਜੀ, ਉਹਨਾਂ ਵੱਲੋਂ ਟੀਵੀ ਵਾਇਸ ਆਫ ਮਾਨਵਤਾ ਟੀਵੀ ਐਂਡ ਨਿਊਜ਼ ਦਾ ਚੈਨਲ ਆ ਜਿਹੜਾ ਉਹਦੇ ਵੱਲੋਂ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ। ਪ੍ਰੋਗਰਾਮ ਦਾ ਨਾਮ ਹੈ ਟਿਪਸ ਫਾਰ ਗੁੱਡ ਲਾਈਫ, ਸੁਖੀ ਜੀਵਨ ਦੇ ਰਾਜ਼, ਤੇ ਦਾਸ ਮੋਡਰੇਟ ਕਰ ਰਿਹਾ। ਦਾਸ ਦਾ ਨਾਮ ਹੈ ਜੀ harminder ਸਿੰਘ। ਜਿਸ ਤਰ੍ਹਾਂ ਪਿਛਲੇ ਹਫਤੇ ਅਸੀਂ ਗੱਲ ਕੀਤੀ ਸੀ ਬਈ ਅੱਜ ਦੇ ਸਭ ਤੋਂ ਪਹਿਲਾਂ ਤਾਂ ਪ੍ਰੋਗਰਾਮ ਦੇ ਵਿੱਚ ਆਪ ਸਾਰਿਆਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੁੜ ਬੈਠੇ ਸੱਜਣਾਂ ਨੂੰ, ਸਪੀਕਰਸ ਨੂੰ, ਪਾਰਟਿਸਿਪੈਂਟਸ ਨੂੰ ਵੈਲਕਮ, ਗ੍ਰੀਟਿੰਗਸ, ਜੀਓ ਆਇਆਂ ਨੂੰ। ਹਾਂਜੀ, ਜਿਸ ਤਰ੍ਹਾਂ ਪਿਛਲੇ ਹਫਤੇ ਅਸੀਂ ਵਿਚਾਰ ਕੀਤੀ ਸੀ, ਗੱਲ ਕੀਤੀ ਸੀ ਵੀ ਅੱਜ ਦਾ ਪ੍ਰੋਗਰਾਮ ਅਸੀਂ ਫੋਕਸ ਕਰਾਂਗੇ ਇਤਿਹਾਸ ਦੇ ਉਹ ਪੰਨੇ ਜੋ ਕਿ ਖੂਨੀ ਵੀ ਨੇ, ਕਾਲੇ ਵੀ ਨੇ, ਲੈਸਨਸ ਵੀ ਨੇ ਉਹਨਾਂ ਦੇ ਵਿੱਚ, ਤੇ ਉਹ ਕਦੇ ਭੁਲਾਏ ਨਹੀਂ ਜਾ ਸਕਦੇ। ਉਹਨਾਂ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਜਿਹੜਾ ਤੇ ਕਾਮਾਗਾਟਾ ਮਾਰੂ ਦੀ ਜਿਹੜੀ ਘਟਨਾ ਹੋਈ ਹੈ ਉਹਦੀ ਜਿਹੜੀ ਐਨਵਰਸਰੀ ਪਿੱਛੇ ਜੇ ਕੁਝ ਦਿਨ ਹੋਏ ਨੇ ਲੰਘੀ ਹੈ, ਜਿਹੜਾ ਕਿ 23 ਮਈ 1914 ਨੂੰ ਜਿਹੜਾ ਕਾਮਾਗਾਟਾ ਮਾਰੂ ਬਾਬਾ ਗੁਰਦਿੱਤ ਸਿੰਘ ਜਿਹੜੇ ਕਿ ਇਹਦੇ ਨਾਇਕ ਸੀ, ਉਹਨਾਂ ਦੀ ਅਗਵਾਈ ਹੇਠ ਜਿਹੜਾ ਜਹਾਜ਼ ਸੀ ਉਹ ਵੈਨਕੂਵਰ ਆਇਆ ਸੀ, ਤੇ ਉਸ ਘਟਨਾ ਦੇ ਬਾਰੇ ਅਸੀਂ ਗੱਲ ਕਰਾਂਗੇ। ਉਸ ਤੋਂ ਬਾਅਦ ਛੋਟਾ ਘੱਲੂਘਾਰਾ ਹੈ ਜਿਹੜਾ ਹੋਇਆ ਸੀ, ਅਪ੍ਰੈਲ 'ਚ ਸ਼ੁਰੂ ਹੋਇਆ ਸੀ ਲੇਕਿਨ ਜੂਨ 1740 ਤੱਕ ਉਹ ਰਿਹਾ, ਤੇ ਫਿਰ ਉਸ ਤੋਂ ਬਾਅਦ ਵੱਡਾ ਘੱਲੂਘਾਰਾ ਤੇ 1984 ਦਾ ਘੱਲੂਘਾਰਾ। ਅਸੀਂ ਦੋ ਸੈਸ਼ਨਸ ਦੇ ਵਿੱਚ ਕਵਰ ਕਰਾਂਗੇ, ਲੇਕਿਨ ਅੱਜ ਮੋਸਟ ਪ੍ਰੋਬਬਲੀ ਲੁਕਸ ਲਾਈਕ ਵੀ ਵਿਲ ਹੈਵ ਜਿਹੜਾ ਹੈ ਕਾਮਾਗਾਟਾ ਮਾਰੂ ਤੇ ਛੋਟਾ ਘੱਲੂਘਾਰਾ ਦੇ ਉੱਤੇ ਫੋਕਸ ਹੈ ਜੀ। ਤੇ ਮੈਂ ਕਹਾਂਗਾ ਕਿ ਇਹਦੇ ਤੇ ਆਈ ਸਪੈਸ਼ਲੀ ਆਸ ਵੀਰ ਜੀ ਦਾ ਜਸਵੀਰ ਸਿੰਘ ਭਾਟੀਆ ਤੇ ਉਹਨਾਂ ਦੀ ਲੜਕੀ who happened to be visiting her parents, ਹਰਵੀਰ ਕੌਰ, who's a community organizer, activist ਤੇ humanitarian ਹੈ, ਕੈਲੀਫੋਰਨੀਆ ਸਾਈਡ ਤੋਂ ਵਿਜ਼ਿਟ ਕਰ ਰਹੀ ਹੈ ਇੱਥੇ, ਤੇ ਉੱਥੇ ਉਹ ਬੜੀ ਐਕਟਿਵ ਆ ਆਪਦੇ ਜਿਹੜੇ ਕਮਿਊਨਿਟੀ ਅਫੇਅਰਸ ਦੇ ਵਿੱਚ, ਤੇ ਇੱਥੋਂ ਤੱਕ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਵੀ ਉਹ ਚਾਹੁੰਦੀ ਆ ਵੀ ਈਸਟ ਤੇ ਵੈਸਟ ਦੀ ਜਿਹੜੀ ਹੈ ਉਹ ਆਪਸ ਵਿੱਚ ਹੀ ਰਲ ਮਿਲ ਕੇ ਇਕੱਠੇ ਕੰਮ ਕਰਨ। ਪ੍ਰੋਗਰਾਮ ਉਹ ਆਰਗੇਨਾਈਜ਼ ਕਰਦੀ ਹੈ, ਉਹਦੇ ਵਿੱਚ ਕੋਈ ਵੀ ਇਸ਼ੂਜ਼ ਹੋਣ, ਚੈਲੰਜਸ ਹੋਣ, ਵੈਦਰ ਇਟਸ ਹਿਊਮਨ ਰਾਈਟਸ, ਸਿੱਖ ਰਾਈਟਸ, ਵਿਮਨ ਰਾਈਟਸ, ਵੋਟਿੰਗ ਰਾਈਟਸ, you name it, any kind of rights, she's actually doing a lot of good work and we are honored to have her here ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਤੇ ਅਸੀਂ ਉਹਦੇ ਕੋਲੋਂ ਅਸੀਂ ਉਹਦੇ ਤੇ ਵੀਰ ਜੀ ਜਸਵੀਰ ਸਿੰਘ ਭਾਟੀਆ ਨਾਲ ਅਸੀਂ ਕਾਮਾਗਾਟਾ ਮਾਰੂ ਦਾ ਸ਼ੁਰੂ ਕਰਾਂਗੇ, ਨਾਲੇ ਆਲਸੋ ਦੂਜੇ ਘੱਲੂਘਾਰੇ ਤੋਂ ਬਾਅਦ ਅਸੀਂ ਤੀਸਰਾ ਜਿਹੜਾ ਐਸਪੈਕਟ ਹੈ, ਕਿਉਂਕਿ ਸ਼ੀ ਇਜ਼ ਹੀਅਰ ਐਕਚੁਅਲੀ ਅਸੀਂ ਗੱਲਾਂ ਕਰਦੇ ਹਾਂ ਥਿਊਰੀ ਦੇ ਵਿੱਚ, ਉਹ ਸਿਕਸ ਇਨ ਐਕਸ਼ਨ ਦੇ ਪੁਆਇੰਟ ਆਫ ਵਿਊ ਤੋਂ ਜਿਹੜਾ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਵਾਰ ਚੱਲ ਰਹੀ ਹੈ ਹਲੇ ਵੀ ਇੰਨੀ ਦੇਰ ਦੀ, ਉਹ ਇਹ ਉੱਥੇ ਜਾ ਵੀ ਗਈ ਆਪਦੀ ਮਦਰ ਦੇ ਨਾਲ, ਦੋਨੋਂ ਜਣੀਆਂ ਇੱਕ ਦੋ ਵਿੱਚ ਚੱਕਰ ਲਾ ਵੀ ਆਈਆਂ, ਉਹ ਵੀ ਜਿਹੜੇ ਪਰਸਨਲ ਐਕਸਪੀਰੀਅੰਸਿਸ ਨੇ, ਐਨੈਕਡੋਟਸ ਨੇ, ਉਹ ਵੀ ਅਸੀਂ ਸ਼ੇਅਰ ਕਰਾਂਗੇ। ਪਰ ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਜੀ ਅਸੀਂ ਗੱਲ ਕਰ ਰਹੇ ਹਾਂ ਉਹ ਘਟਨਾ ਕਾਮਾਗਾਟਾ ਮਾਰੂ ਦੀ ਜਿਹੜੀ ਐਨਵਰਸਰੀ ਹੈ ਉਹਦੇ ਬਾਰੇ ਗੱਲਬਾਤ ਕਰਨੀ ਹੈ, ਜਿਹੜੀ ਕਿ ਬਾਬਾ ਗੁਰਦਿੱਤ ਸਿੰਘ ਦੀ ਨਾਇਕੀ ਦੇ ਥੱਲੇ ਸ਼ੁਰੂ ਹੋਇਆ ਸੀ, ਜਿਹਨੂੰ ਕਿ ਆਲਸੋ ਗੁਰੂ ਨਾਨਕ ਜਹਾਜ਼ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਉਸ ਘਟਨਾ ਦੇ ਬਾਰੇ ਹਾਂਜੀ ਵੀਰ ਜੀ ਜਸਵੀਰ ਸਿੰਘ ਔਰ ਹਰਵੀਰ ਕੌਰ, ਇਸ ਬਿਟਵੀਨ ਯੂ ਐਂਡ ਹਿਮ ਕੋਆਰਡੀਨੇਟ ਕਰੋ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਸ਼ੁਰੂ ਕਰੋ ਜੀ ਅਗਲੇ 7-8-10 ਮਿੰਟਾਂ ਲਈ ਦੋਨੋਂ ਜਣੇ ਰਲ ਕੇ ਤੁਸੀਂ ਜਿਹੜਾ ਵੀ ਪੋਰਸ਼ਨ ਯੂ ਬੋਥ ਹੈਜ਼ ਐਗਰੀ ਟੂ ਕਵਰ ਰਿਲੇਟਡ ਟੂ ਕਾਮਾਗਾਟਾ ਮਾਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅੱਜ ਦੀ ਗੱਲਬਾਤ ਜਿਵੇਂ ਵੀਰ ਜੀ ਨੇ ਕਿਹਾ ਹੈ ਕਿ ਕਾਮਾਗਾਟਾ ਮਾਰੂ ਦੇ ਉੱਪਰ ਗੱਲ ਕਰਾਂਗੇ। ਦਰਅਸਲ ਇਹ ਕਹਾਣੀ ਬੜੀ ਪੁਰਾਣੀ ਹੈ, ਕਿਉਂਕਿ ਸਿੱਖ ਲੋਕਾਂ ਦਾ ਜੋ ਜਜ਼ਬਾ ਹੈ ਨਾ ਟਰੈਵਲ ਕਰਨ ਦਾ, ਬਾਹਰ ਜਾਣ ਦਾ, ਐਕਸਪਲੋਰ ਕਰਨ ਦਾ, ਐਡਵੈਂਚਰ ਸਪਿਰਿਟ ਜਿਹਨੂੰ ਕਹਿੰਦੇ ਅਸੀਂ, ਉਹ ਬੜੀ ਪੁਰਾਣੀ ਸਪਿਰਿਟ ਹੈ। ਭਾਵੇਂ ਗੁਰੂ ਨਾਨਕ ਤੋਂ ਸ਼ੁਰੂ ਕਰ ਲਈਏ, ਉਹਨਾਂ ਸਮਿਆਂ ਅੰਦਰ ਜਦੋਂ ਕਿ ਨਾ ਕੋਈ ਯਾਤਾਯਾਤ ਦੇ ਅੱਛੇ ਸਾਧਨ ਸੀ, ਨਾ ਕੋਈ ਬਹੁਤਾ ਹੋਰ ਐਸੇ ਸਾਧਨ ਸਨ, ਤੇ ਗੁਰੂ ਸਾਹਿਬ ਨਾਲ ਇੱਕ ਮਰਦਾਨਾ ਲੈ ਕੇ ਤੁਰ ਪੈਣਾ ਸਾਰੀ ਦੁਨੀਆ ਦੇ ਵਿੱਚ
ਜਾਣ ਵਾਸਤੇ ਇੱਕ ਬੜਾ ਵੱਡਾ ਕਾਰਨਾਮਾ ਸੀ। ਇਨਸਾਨ ਅਸੀਂ ਘਰੋਂ ਜਾਂਦੇ ਹਾਂ, ਸੋਚਦੇ ਹਾਂ ਕਿੱਥੇ ਰਵਾਂਗੇ, ਕਿੱਥੇ ਖਾਵਾਂਗੇ, ਕਿੱਥੇ ਪਾਵਾਂਗੇ, ਕਿਵੇਂ ਸਭ ਕੁਝ ਹੋਊਗਾ, ਲੇਕਿਨ ਗੁਰੂ ਸਾਹਿਬ ਚੱਲ ਪਏ। ਸੋ ਇਹ ਸਪਿਰਿਟ ਸਾਡੀ ਬੜੀ ਪੁਰਾਣੀ ਸਪਿਰਿਟ ਹੈ। ਸੋ ਗੱਲ ਅੱਜ ਬਹੁਤ ਲੰਬੀ ਕਹਾਣੀਆਂ ਹਨ, ਲੇਕਿਨ ਅੱਜ ਫਿਰ ਗੱਲ ਕਰਾਂਗੇ ਕਾਮਾਗਾਟਾ ਮਾਰੂ ਤੇ ਉਹ ਸ਼ੁਰੂ ਕਿਵੇਂ ਹੋਇਆ। ਦਰਅਸਲ 1897 ਦੇ ਵਿੱਚ ਸਿੱਖ ਆਰਮੀ ਜਿਹੜੀ ਕਿ ਬ੍ਰਿਟਿਸ਼ ਆਰਮੀ ਦਾ ਪਾਰਟ ਸੀਗੇ, ਉਹ ਕੈਨੇਡਾ ਤੋਂ ਬ੍ਰਿਟਿਸ਼ ਕੋਲੰਬੀਆ ਆਏ। ਉੱਥੋਂ ਲੰਘ ਕੇ ਉਹਨਾਂ ਨੇ ਇੰਗਲੈਂਡ ਆਉਣਾ ਸੀਗਾ। ਉਸ ਵੇਲੇ ਕੁਈਨ ਵਿਕਟੋਰੀਆ ਦਾ ਜੋ ਵਿਕਟੋਰੀਆ ਦੀ ਕੋਰੋਨੇਸ਼ਨ ਹੋਣੀ ਸੀ, ਉਸ ਵਾਸਤੇ ਉਹਨਾਂ ਨੂੰ ਆਉਣਾ ਸੀ। ਤੇ ਉਹ ਚੂੰਕਿ ਬੜੇ ਅੱਛੇ ਸੋਹਣੇ ਸਰਦਾਰ, ਉੱਚੇ ਲੰਮੇ, ਬੜੀ ਪਰਸਨੈਲਿਟੀ ਔਰ ਪਗੜੀਆਂ ਪਾਈਆਂ ਹੋਈਆਂ, ਤੇ ਲੋਕਾਂ ਨੂੰ ਬੜਾ ਹੀ ਉਹ ਪਸੰਦ ਆਏ। ਲੋਕ ਬੜਾ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ। ਲੋਕ ਤਾੜੀਆਂ ਜਿੱਥੇ ਜਾਂਦੇ ਲੋਕ ਤਾੜੀਆਂ ਮਾਰਦੇ। ਉਹਨਾਂ ਦੇ ਜੋ ਸਟੇਟਲੀ ਉਹਨਾਂ ਦੀ ਜੋ ਅਪੀਅਰੈਂਸ ਸੀ ਦੇਖਦੇ ਹੋਏ, ਔਰ ਇਸ ਗੱਲ ਨੂੰ ਦੇਖ ਕੇ ਈਵਨ ਉੱਥੋਂ ਦਾ ਜੋ ਨਿਊਜ਼ਪੇਪਰ ਸੀ ਉਹਨੇ ਵੀ ਇਹ ਲਿਖਿਆ ਕਿ ਕਿਸ ਤਰ੍ਹਾਂ ਇਹ ਹਿੰਦੁਸਤਾਨ ਦੇ ਆਏ ਜੇ ਫੌਜੀ ਸਨ, ਸਿੱਖ ਫੌਜੀ, ਇਹਨਾਂ ਲੋਕਾਂ ਨੇ ਕਿਵੇਂ ਉਹਨਾਂ ਨੂੰ ਪਸੰਦ ਕੀਤਾ। ਔਰ ਉਹ ਜਦੋਂ ਫਿਰ ਇੰਗਲੈਂਡ ਗਏ, ਜਾ ਕੇ ਫਿਰ ਵਾਪਸ ਹਿੰਦੁਸਤਾਨ ਆਏ ਤਾਂ ਉਹਨਾਂ ਆਪਣੀ ਕਹਾਣੀਆਂ ਸੁਣਾਈਆਂ ਕੈਨੇਡਾ ਦੀਆਂ, ਤੇ ਲੋਕਾਂ ਦੇ ਅੰਦਰ ਹੋਰ ਵੀ ਜ਼ਿਆਦਾ ਉਤਸ਼ਾਹ ਹੋਇਆ ਵੀ ਅਸੀਂ ਜਾ ਕੇ ਦੇਖੀਏ। ਉਸ ਤੋਂ ਬਾਅਦ ਫਿਰ 1902 ਦੇ ਵਿੱਚ ਕੋਈ 4 ਤੋਂ 4000 ਦੇ ਕਰੀਬ ਸਿੱਖ ਜ਼ਿਆਦਾਤਰ ਪੰਜਾਬ ਤੋਂ ਕੈਨੇਡਾ ਗਏ। ਉੱਥੇ ਜਾ ਕੇ ਉਹਨਾਂ ਨੇ ਆਪਣਾ ਕੰਮ ਕੀਤਾ, ਸ਼ੁਰੂ ਕੀਤਾ ਕੰਮ। ਉਸ ਵੇਲੇ ਹਾਲਾਂਕਿ ਇਮੀਗ੍ਰੇਸ਼ਨ ਦਾ ਇੰਨਾ ਕਾਨੂੰਨ ਟਾਈਟ ਨਹੀਂ ਸੀਗਾ, ਕਿਉਂਕਿ ਹਿੰਦੁਸਤਾਨ ਵੀ ਬ੍ਰਿਟਿਸ਼ ਦਾ ਹਿੱਸਾ ਸੀ ਔਰ ਸੋ ਵਾਸ ਕੈਨੇਡਾ। ਉਹਨਾਂ ਨੂੰ ਬਹੁਤੀ ਮੁਸ਼ਕਿਲ ਨਹੀਂ ਹੋਈ। ਲੇਕਿਨ 1907 ਦੇ ਵਿੱਚ ਆ ਕੇ ਫਿਰ ਜਦੋਂ ਇਮੀਗ੍ਰੈਂਟ ਦੀ ਪਾਪੂਲੇਸ਼ਨ ਜ਼ਿਆਦਾ ਹੋਣ ਲੱਗੀ ਤੇ ਲੋਕ ਜਿਹੜੇ ਸੀ ਲੋਕਲ ਦੇ ਗੋਰੇ, ਉਹਨਾਂ ਨੇ ਫਿਕਰ ਪੈ ਗਿਆ ਤੇ ਅਸੀਂ ਲੋਕ ਸਾਡੀ ਬਹੁਤ ਖਤਮ ਹੋ ਜਾਊਗੀ। ਦਰਅਸਲ ਉਸ ਤੋਂ ਪਹਿਲਾਂ ਚਾਈਨੀਜ਼ ਔਰ ਜੈਪਨੀਜ਼ ਵੀ ਬਹੁਤ ਸਾਰੇ ਇਮੀਗ੍ਰੈਂਟਸ ਉੱਥੇ ਆਏ ਹੋਏ ਸੀ। ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸੰਨ 1900 ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਪਾਪੂਲੇਸ਼ਨ ਸੀਗੀ ਸੀ 1,77,000 ਸੀਗੀ ਸਾਰੀ, ਜਿਹਦੇ ਚੋਂ ਵੈਨਕੂਵਰ ਦੀ ਪਾਪੂਲੇਸ਼ਨ ਸਿਰਫ 26,000 ਸੀ। ਤੇ ਉਹਦੇ ਵਿੱਚ ਅਗਰ ਹਜ਼ਾਰਾਂ ਲੋਕ ਬਾਹਰ ਦੇ ਆ ਕੇ ਵੜ ਜਾਣ ਤਾਂ ਫਿਰ ਨੈਚੁਰਲ ਗੱਲ ਹੈ ਕਿ ਕੁਦਰਤੀ ਗੱਲ ਹੈ ਕਿ ਲੋਕ ਜੇ ਰਹਿਣ ਵਾਲੇ ਨੇ ਗੋਰੇ ਲੋਕ, ਉਹਨਾਂ ਨੇ ਕਲੋਨਾਈਜ਼ ਕੀਤਾ ਸੀ, ਉਹਨਾਂ ਨੂੰ ਇਸ ਗੱਲ ਦਾ ਫਿਕਰ ਹੋਇਆ ਔਰ ਉਹ ਫਿਰ ਐਂਟੀ ਇਮੀਗ੍ਰੇਸ਼ਨ ਜਿਹੜੇ ਸੀ ਨਾ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ। ਔਰ ਦਰਅਸਲ ਉਸ ਕਰਕੇ ਕਈ ਰਾਈਟਸ ਵੀ ਹੋਏ ਔਰ ਜਾਪਾਨੀ ਚਾਈਨੀਜ਼ ਪ੍ਰਾਪਰਟੀਜ਼ ਵੀ ਡੈਮੇਜ ਕੀਤੀਆਂ ਗਈਆਂ। ਸੋ 1907 ਵਿੱਚ ਉਹਨਾਂ ਨੇ ਫਿਰ ਲਾਜ਼ ਪਾਸ ਕੀਤੇ ਜਿਨ੍ਹਾਂ ਦਾ ਅਧੀਨ ਇਹ ਸੀਗਾ ਕਿ ਜਿਹੜੇ ਲੋਕ ਏਸ਼ੀਆ ਤੋਂ ਆਉਂਦੇ ਹਨ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਬੜੇ ਹੀ ਕੜੇ ਕਾਨੂੰਨ ਕਰ ਦਿੱਤੇ ਔਰ ਲਾਜ਼ ਜਿਹੜੇ ਦੇ ਕਾਲ ਰਿਸਟ੍ਰਿਕਟਿਵ ਲਾਜ਼। ਸੋ ਇਹ ਦੇਖਦੇ ਹੋਇਆ, ਲੇਕਿਨ ਫਿਰ 1914 ਵਿੱਚ ਬਾਬਾ ਗੁਰਦਿੱਤਾ ਸਿੰਘ ਜੀ ਜਿਹੜੇ ਕਿ ਸਿੰਗਾਪੁਰ ਦੇ ਇੱਕ ਬਿਜ਼ਨਸਮੈਨ ਸੀ, ਉਹਨਾਂ ਨੂੰ ਕਾਨੂੰਨਾਂ ਦਾ ਪਤਾ ਸੀ ਔਰ ਉਹ ਵੈਸੇ ਵੀ ਜੋ ਉਸ ਵਕਤ ਗਦਰ ਲਹਿਰ ਸ਼ੁਰੂ ਹੋ ਗਈ ਸੀ ਉਹਦੇ ਵੀ ਉਹ ਸਿੰਪੈਥਾਈਜ਼ਰ ਸੀਗੇ। ਤਾਂ ਉਹਨਾਂ ਨੇ ਆਰਗੇਨਾਈਜ਼ ਕੀਤਾ ਵੀ ਸਾਨੂੰ ਜਾਣਾ ਚਾਹੀਦਾ ਹੈ, ਭਾਵੇਂ ਕੁਛ ਵੀ ਕਾਨੂੰਨ ਹੋਣ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉੱਥੇ ਜਾ ਕੇ ਚੱਲੀਏ। ਸੋ ਉਸ ਵਕਤ ਫਿਰ ਉਹਨਾਂ ਨੇ ਇੱਕ ਜਹਾਜ਼ ਕਾਮਾਗਾਟਾ ਮਾਰੂ ਜਾਪਾਨ ਤੋਂ ਉਹਨਾਂ ਨੇ ਕੀਤਾ ਹਾਇਰ ਤੇ ਕਲਕੱਤਾ ਤੋਂ ਉਸਨੇ ਜਾਣਾ ਸੀ। ਉਸ ਦੌਰਾਨ ਫਿਰ ਉਹਨਾਂ ਲੋਕਾਂ ਨੇ ਹਾਂਗਕਾਂਗ ਤੋਂ, ਸ਼ੰਘਾਈ ਤੋਂ, ਪੰਜਾਬ ਤੋਂ ਆਏ ਲੋਕਾਂ ਨੂੰ ਫਿਰ ਟਿਕਟਾਂ ਵੇਚੀਆਂ ਜਿਹੜੇ ਕਿ ਇਲੀਗਲ ਸਨ। ਫਿਰ ਉਹਨਾਂ ਨੂੰ ਪਕੜ ਕੇ ਉਹਨਾਂ ਨੂੰ ਕੈਦ ਵੀ ਹੋ ਦਿੱਤੀ, ਲੇਕਿਨ ਛੱਡ ਗਏ ਅਲਟੀਮੇਟਲੀ, ਫਿਰ ਉਹ ਚੱਲ ਪਏ। तो अदरवाइज लंबा इतिहास हो जाएगा, समय की कमी है। तो इन शॉर्ट वो फिर 3 मई ਨੂੰ ਚੱਲੇ ਤੇ ਹਾਂਗਕਾਂਗ ਔਰ ਜਾਪਾਨ ਦੇ ਰਸਤੇ ਹੁੰਦੇ ਹੋਏ ਫਿਰ ਉਹ ਵੈਨਕੂਵਰ ਦੇ ਆਈਲੈਂਡ ਤੇ ਪਹੁੰਚੇ 23 ਮਈ। ਉੱਥੇ ਫਿਰ ਅੱਗੇ ਉਹਨਾਂ ਨੂੰ ਫਿਰ ਦੂਜੀ ਪੁਲਿਸ ਨੇ ਜੋ ਸੀ ਉੱਥੋਂ ਦੀ ਇਮੀਗ੍ਰੇਸ਼ਨ ਡਿਪਾਰਟਮੈਂਟ, ਉਹਨਾਂ ਨੇ ਸਟਾਪ ਕਰ ਲਿਆ, ਨਹੀਂ ਤੁਸੀਂ ਉਤਰ ਨਹੀਂ ਸਕਦੇ, ਜਿਹੜੇ ਕਾਨੂੰਨ ਹਨ ਉਹ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਇਹ ਨਹੀਂ ਕਰ ਸਕਦੇ। तो ਉਹਦੇ ਵਿੱਚ ਫਿਰ ਬਹੁਤ ਤਕਲੀਫਾਂ ਹੋਈਆਂ। ਉਹਦੇ ਵਿੱਚ ਪਹਿਲਾਂ ਤੇ ਉਹਨਾਂ ਨੇ ਕੁਝ ਆਪਣੇ ਇੱਕ ਟੋ ਭੇਜੀ ਪੁਸ਼ ਕਰਨ ਦੇ ਵਾਸਤੇ, ਸ਼ਿਪ ਨੂੰ ਪਰਾਂ ਕੱਢੋ। ਉਹ ਫਿਰ
ਦੰਗਾ ਹੋਇਆ, ਸਾਡੇ ਜੇ ਲੋਕਾਂ ਨੇ ਹਮਲਾ ਕਰ ਦਿੱਤਾ ਉਹਨਾਂ ਤੇ, ਉਹਨਾਂ ਜੋ ਕੋਲਾ ਸ਼ੋਲਾ ਸੀ ਸ਼ਿਪ ਦੇ ਉੱਪਰ ਉਹਨਾਂ ਨੂੰ ਮਾਰਿਆ ਲੋਕਾਂ ਨੂੰ। ਫਿਰ ਉਹ ਕਾਫੀ ਜਦੋਜਹਿਦ ਚਲਦੀ ਰਹੀ ਔਰ ਫਿਰ ਅਲਟੀਮੇਟਲੀ ਜੋ ਕੈਨੇਡੀਅਨ ਰਾਇਲ ਨੇਵੀ ਸੀ ਉਹਨਾਂ ਨੇ ਆਪਣਾ ਸ਼ਿਪ ਭੇਜ ਕੇ ਤੇ ਉਹਨਾਂ ਨੂੰ ਫਿਰ ਜੁਲਾਈ ਵਿੱਚ ਜਾ ਕੇ, ਮਈ ਤੋਂ ਲੈ ਕੇ ਜੁਲਾਈ ਤੱਕ ਉਹ ਵਿਚਾਰੇ ਲੋਕ ਸਫ਼ਰ ਕਰਦੇ ਰਹੇ, ਨਾ ਖਾਣਾ ਪੀਣਾ ਹੀ ਬਹੁਤ ਘੱਟ ਸੀ, ਉਹਨਾਂ ਨੂੰ ਅਲਟੀਮੇਟਲੀ ਫਿਰ ਵਾਪਸ ਭੇਜਿਆ। ਔਰ ਇਹ ਗੱਲ ਵੀ ਪਤਾ ਸੀ ਔਰ ਹੈ ਵੀ ਸੀ ਕਿ ਉਹਦੇ ਜੋ ਪੈਸੇਂਜਰ ਸਨ ਉਹਨਾਂ ਵਿੱਚ ਬਹੁਤ ਸਾਰੇ ਲੋਕ ਗਦਰ ਪਾਰਟੀ ਦੇ ਨਾਲ ਸਹਾਨੁਭੂਤੀ ਰੱਖਦੇ ਸੀ ਔਰ ਹਿੰਦੁਸਤਾਨ ਦੀ ਆਜ਼ਾਦੀ ਦੇ ਨਾਲ ਉਹਨਾਂ ਦਾ ਜੋੜ ਸੀ। ਇਸ ਵਾਸਤੇ ਬ੍ਰਿਟਿਸ਼ ਨੂੰ ਇਹ ਹੋਇਆ ਕਿ ਇਹ ਬੰਦੇ ਜਿੱਥੇ ਵੀ ਜਾਣਗੇ ਗਦਰ ਪੈਦਾ ਕਰਨਗੇ। ਤਾਂ ਇਹ ਜੋ ਕਾਰਨ ਸਨ ਇਸ ਵਾਸਤੇ ਉਹਨਾਂ ਨੇ ਹੁਣ ਦੀ ਅਲਾਉ ਨਹੀਂ ਕੀਤਾ। ਅਲਟੀਮੇਟਲੀ ਬਹੁਤ ਹੀ ਜਦੋਜਹਿਦ ਦੇ ਨਾਲ ਇਹ ਲੋਕ ਵਾਪਸ ਕਲਕੱਤਾ ਪਹੁੰਚੇ ਜੁਲਾਈ ਵਿੱਚ। ਤੇ ਉੱਥੇ ਜਾ ਕੇ ਅੱਗੋਂ ਫਿਰ ਜੋ ਬ੍ਰਿਟਿਸ਼ ਪੁਲਿਸ ਸੀ ਉਹਨਾਂ ਨੇ ਉੱਥੇ ਉਤਰ ਨਹੀਂ ਦਿੱਤਾ ਉਹਨਾਂ ਉਹਦੇ ਵਿੱਚ ਫਿਰ ਅੱਗੋਂ ਝਗੜੇ ਵੀ ਹੋਏ, ਹਮਲਾ ਵੀ ਹੋਇਆ, ਉਹਦੇ ਚ ਬਹੁਤ ਸਾਰੇ ਲੋਕ 20-25 ਲੋਕ ਮਾਰੇ ਗਏ ਤੇ ਅਲਟੀਮੇਟਲੀ ਆਖਿਰ ਉਹਨਾਂ ਨੂੰ ਉਤਰਨਾ ਪਿਆ। ਲੇਕਿਨ ਕਈ ਲੋਕ ਉਹਨਾਂ ਚ ਅਰੈਸਟ ਵੀ ਹੋ ਗਏ, ਕੁਛ ਮਰ ਵੀ ਗਏ ਔਰ ਬਾਬਾ ਗੁਰਦਿੱਤਾ ਸਿੰਘ ਨੂੰ ਉਹਨਾਂ ਨੇ ਪਕੜ ਕੇ ਜੇਲ੍ਹ ਵੀ ਕਰ ਦਿੱਤਾ। ਸੋ ਇਹ ਜੋ ਹੈ ਬਰੀਫਲੀ ਹਿਸਟਰੀ ਹੈ। ਲੇਕਿਨ ਉਸ ਵਕਤ ਜੋ 376 ਲੋਕ ਗਏ ਸਨ ਉਹਨਾਂ ਵਿੱਚੋਂ ਕੋਈ 20 ਲੋਕਾਂ ਨੂੰ ਉਹਨਾਂ ਨੇ ਅਲਾਉ ਕਰ ਦਿੱਤਾ ਕੈਨੇਡਾ ਰਹਿਣ ਵਾਸਤੇ। ਉਹ ਲੋਕ ਕੌਣ ਸਨ, ਉਹਨਾਂ ਦੇ ਕੀ ਕਾਰਨ ਸੀ, ਇਹੀ ਪਤਾ ਲੱਗਦਾ ਹੈ ਕਿ ਉਹਨਾਂ ਚੋਂ ਕੁਝ ਡਾਕਟਰ ਵੀ ਸੀਗੇ, ਇੱਕ ਦੋ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਜਾਂ ਹੋਰ ਕਿਸੇ ਵਜ੍ਹਾ ਕਰਕੇ, ਐਗਜ਼ੈਕਟ ਕਾਰਨ ਪਤਾ ਨਹੀਂ ਹਨ ਕੌਣ ਸਨ। ਲੇਕਿਨ ਬਹਰਹਾਲ 20 ਤੋਂ 24 ਲੋਕ ਉਹਨਾਂ ਨੇ ਰਹਿਣ ਦਿੱਤੇ, ਬਾਕੀ ਫਿਰ ਵਾਪਸ ਚਲੇ ਗਏ। ਸੋ ਇਹ ਕਹਾਣੀ ਜੋ ਹੈ ਕਾਮਾਗਾਟਾ ਮਾਰੂ ਦੀ, ਇਹ ਬੜੀ ਇੱਕ ਆ ਕੇ ਹਿਸਟੋਰਿਕ ਇਵੈਂਟ ਬਣ ਗਿਆ ਔਰ ਹਿੰਦੁਸਤਾਨ ਦੇ ਵਿੱਚ ਇਸ ਦੀ ਜੋ ਸਟੋਰੀ ਸੀ ਬੜੀ ਫੈਲੀ ਔਰ ਲੋਕਾਂ ਦੇ ਵਿੱਚ ਫਿਰ ਬਹੁਤ ਰੋਸ ਪੈਦਾ ਹੋ ਗਿਆ ਕਿ ਸਾਨੂੰ ਇਸ ਤਰ੍ਹਾਂ ਲੋਕ ਇਲ ਟ੍ਰੀਟ ਕੀਤਾ ਹੈ। ਔਰ ਉਹਦੇ ਨਾਲ ਹੋਇਆ ਕਿ ਇਵਨ ਮਹਾਤਮਾ ਗਾਂਧੀ ਗਾਟ ਇਨਵੋਲਵਡ ਇਨ ਦੈਟ ਔਰ ਇੱਕ ਕਾਰਨ ਬਣ ਗਿਆ ਲੋਕਾਂ ਦੇ ਅੰਦਰ ਬ੍ਰਿਟਿਸ਼ ਰਾਜ ਦੇ ਅਗੇਂਸਟ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ। तो कामाघाटू का इवेंट जड़ा है एक भारत की आज़ादी वास्ते एक बड़ा एक इंपॉर्टेंट इवेंट है और ਇਹਦੇ ਨਤੀਜੇ ਨਾਲ ਫਿਰ ਗਦਰ ਮੂਵਮੈਂਟ ਵੀ ਜ਼ਿਆਦਾ ਹੋ ਗਈ, ਤੇਜ਼ ਹੋ ਗਈ। ਔਰ ਦਰਅਸਲ ਜੋ ਬਾਬਾ ਗੁਰਦਿੱਤਾ ਸਿੰਘ ਜੀ ਦਾ ਅਰੈਸਟ ਹੋਏ ਸਨ, ਲੇਕਿਨ ਉਹ ਅਰੈਸਟ ਹੋ ਕੇ ਉੱਥੋਂ escape ਕਰ ਗਏ, ਨਿਕਲ ਗਏ और जाके छुप गए और कुछ तरह छुपे रहे। तो फिर महात्मा गांधी ने उन्होंने कहा नहीं ਤੁਹਾਨੂੰ छुप के रहना नहीं चाहिए, ਤੁਹਾਨੂੰ अपने आप ਸਰੈਂਡਰ करना चाहिए। और गांधी ਦੇ ਕਹਿਣ ਤੇ ਫਿਰ ਉਹਨਾਂ ਨੇ ਸਰੈਂਡਰ ਕਰ ਦਿੱਤਾ ਆਪਣੇ ਆਪ ਨੂੰ, ਲੇਕਿਨ ਫਿਰ ਵੀ ਉਹਨਾਂ ਨੂੰ 5 ਸਾਲ ਦੀ ਹੋਰ ਸਜ਼ਾ ਹੋ ਗਈ। ਸੋ ਇਹ ਸਟੋਰੀ ਹੈ ਬਰੀਫਲੀ। तो अगर कोई सवाल और होवे तो मैं कोशिश करांगा जवाब देने की, but that's in brief the history of this. We want to add anything to what your dad said? I think, Papa, you may have to mute your, Papa, you have to put your speaker and mute off. Yes. बाकी सारे म्यूट कर लो also please, जिन्ने भी ऑडियंस अपने स्पीकर्स हैगे नहीं जी इत्थे तक ਜਿਹੜੀ ਆ ਉਹ ਜਿਹੜੀ Papa, can you turn your speaker off too? ਹਾਂਜੀ। So just to add to what Papa said, I think this from the next generation, you can call me the first generation or the half generation. The thing that comes to one's mind when we are reminded of this incident is how very much our history is relevant and is so much part of the modern history of North America. And so if I think about what that means for me, it becomes very relatable. And it reminds me how much I'm part of this fabric of this nation. And more than I just say nation of, North America, why I say this is because it was just the first, but it wasn't the last. It was just the beginning of the future trips that were to come, and from which our forefathers, in terms of Sikh forefathers in the history of North America, paved a way to establish ourselves in this country. Vancouver has a large Sikh population. California has a large Sikh population. The eastern borders of this country, of North America, have a large population. So I see that as very relevant, very recent,
and something that is not so far away that becomes untouchable, if that makes sense. And I believe that's very important for our youth, Gen X, Gen Y, Gen Z, for all to be very aware of the bravery that our people have taken. As Papa started out saying about Guru Nanak Dev Ji traveling, you know, I didn't put it all together until he was telling me about his thoughts on the topic, that it is so much in our blood. And we must continue, because Sikhi is beyond borders of any land or any people. So that is what I took away, and find that it's such a tragic but heroic story as well. Thank you. Thank you. Beautifully said. It's ਕੋਈ ਸ਼ੱਕ ਨਹੀਂ ਵੀ ਜਿਹੜਾ ਸਾਡਾ ਰਿਲੇਸ਼ਨ ਹੈ ਉਹ ਜਿਹੜਾ ਪਾਸਟ ਵਾਲਾ ਵੀ ਤੇ ਅੱਜ ਵੀ ਅਸੀਂ ਵੀ ਕੈਨ ਰਿਲੇਟ, ਜਿਸ ਤਰ੍ਹਾਂ ਸਾਡੀ ਕੌਮ ਦੇ ਤਾਂ ਇਹ ਬਲੱਡ ਦੇ ਵਿੱਚ ਹੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਚਾਹੇ ਬੇਗਮਪੁਰਾ ਸ਼ਹਿਰ ਕੋ ਨਾ ਹੋ, ਚਾਹੇ ਜਿਹੜੀ ਸਿੱਖ ਸੋਵਰੈਨਿਟੀ ਦਾ ਜਿਹੜਾ ਆਸਪੈਕਟ ਹੈ ਉਹ ਸਾਡੀਆਂ ਰਗਾਂ ਰਗਾਂ ਦੇ ਵਿੱਚ ਆ। ਕਿਸੇ ਵੀ ਕੌਮ ਨੂੰ, ਸਿੱਖ ਕੌਮ ਨੂੰ ਖਾਸ ਕਰਕੇ, ਤੁਸੀਂ ਜਿਹੜੇ ਰਾਈਟਸ ਨੇ, ਫੰਡਾਮੈਂਟਲ ਰਾਈਟਸ, ਹਿਊਮਨ ਰਾਈਟਸ ਜਿਹੜੇ ਨੇ, ਤੁਸੀਂ ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਉਹ ਜਿਹੜਾ ਸੋਵਰੈਨਿਟੀ ਦਾ ਜਿਹੜਾ ਸੁਪਨਾ ਹੈ, ਉਹ ਕਹਿੰਦੇ ਖਾਲਸਾ ਕਹਿੰਦੇ ਜਾਂ ਕਹਿੰਦੇ ਬਾਦਸ਼ਾਹ ਜਾਂ ਬਾਗੀ, ਹਾਂਜੀ, ਆਹ ਜਿਹੜੀ ਭਾਵਨਾ ਨਾ ਜੀ, ਇਹ ਹਮੇਸ਼ਾ ਸਦਾ ਹੀ ਸਾਡੇ ਰਹੀ ਹੈ, ਡਿਸਪਾਈਟ ਆਲ ਦਾ ਆਬਸਟੈਕਲਸ ਐਂਡ ਚੈਲੰਜਸ। ਤੁਸੀਂ ਦੇਖੋ, ਅਸੀਂ ਘੱਲੂਘਾਰਿਆਂ ਵਾਲੇ ਪਾਸੇ ਵੀ ਆਵਾਂਗੇ, ਸਿੱਖਾਂ ਨੇ ਮੱਲਾਂ ਵੀ ਮਾਰੀਆਂ ਫਿਰ, ਲੇਕਿਨ ਆਹ ਜਿਹੜੀ ਕਾਮਾਗਾਟਾ ਮਾਰੂ ਤੇ ਸਟੇਇੰਗ ਫੋਕਸ, ਤੁਸੀਂ ਵੇਖੋ ਲੇਟਰ ਔਨ ਕੀ ਹੋਇਆ। ਸਿੱਖਾਂ ਨੇ ਇੱਥੇ ਆ ਕੇ ਇਹਨਾਂ ਨੂੰ ਜਿਹੜੀਆਂ ਡਿਸਕ੍ਰਿਮੀਨੇਟਰੀ ਪਾਲਿਸੀ ਸੀਗੀਆਂ, ਇਮੀਗ੍ਰੇਸ਼ਨ ਦੀਆਂ ਜਿਹੜੀਆਂ ਐਂਟਾਈ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਵਗੈਰਾ ਸੀ, ਉਹਨਾਂ ਦੇ ਵਿੱਚ ਚੇਂਜਸ ਆਈਆਂ। ਜਿਉਂ ਸਾਡੀ ਪਾਪੂਲੇਸ਼ਨ ਵਧੀ, ਦੇ ਬਿਕੇਮ ਪੋਲੀਟੀਕਲੀ ਐਕਟਿਵ। ਈਵਨ ਜਿਹੜੀ ਗਵਰਨਮੈਂਟ ਆਫ ਕੈਨੇਡਾ ਸੀ, ਦੇ ਅਪੋਲੋਜਾਈਜ਼ ਫॉर what happened later on, ਹਾਂਜੀ। ਤੇ later on not only they apologize, even the ਸਾਡੇ ਤਾਂ ਜਿਹੜੇ 4 ਸਿੱਖ ਮਿਨਿਸਟਰ ਸੀਗੇ ਉਹ ਮਿਨਿਸਟਰੀ 'ਚ ਚਲੇ ਗਏ ਗਵਰਨਮੈਂਟ ਦੀ ਦੇ ਵਿੱਚ, or things like that. Lot of things happen. Anybody else want to say, give any comments on this topic, on Kamagata Maru de utte? Anything we mentioned? I just want to add myself that Babur Sher, ਜਿਹੜੀ Babur Sher Lair ਸੀ ਨਾ, that was the outcome of this Kamagata Maru tragedy. Babur Khalsa. And Babur Khalsa ਜਿਹੜੀ ਮੂਵਮੈਂਟ ਸੀ, ਕਿਉਂਕਿ ਉਹ ਜਿਹੜੇ ਬੰਦੇ ਜਿਨ੍ਹਾਂ ਦੇ ਪੁਲਿਸ ਨੇ ਗੋਲੀ ਚਲਾਤੀ ਸੀ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਕੁਛ ਜਿਹੜੇ ਸੀਗੇ ਐਸਕੇਪ ਕਰਕੇ ਚਲੇ ਗਏ, ਤੇ ਉਹਨਾਂ ਨੇ ਜਾ ਕੇ ਫਿਰ ਬੂਟਾ ਬੀਜਿਆ ਬੱਬਰ ਖਾਲਸਾ ਦੀ ਲਹਿਰ ਦਾ, ਤੇ ਜਿਹਨੇ ਕਿ ਚੁਣ ਕੇ ਜਿਹੜੇ ਸੀਗੇ ਬ੍ਰਿਟਿਸ਼ ਬੰਦੇ ਆਫੀਸਰ ਵਗੈਰਾ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਬਦਲਾ ਲੈਣ ਦੇ ਲਈ ਤੇ ਭਾਰਤ ਨੂੰ ਆਜ਼ਾਦ ਕਰਾਉਣ ਦੀ। ਸੋ ਕਹਿਣ ਦਾ ਭਾਵ ਕਿ ਬਈ ਜਿਹੜੀ ਹੈ ਹਰ ਇੱਕ ਚੀਜ਼ ਦੇ ਕੰਸੀਕੁਐਂਸਿਸ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਸਿੱਖ ਜਿਹੜੇ ਨੇ ਈਵਨ ਇਨ ਦ ਡਿਫੀਟ ਦੇ ਸਟਿਲ ਰਿਮੇਨ ਇਨ ਚੜ੍ਹਦੀ ਕਲਾ। ਵਾਹਿਗੁਰੂ। ਈਵਨ ਜਦੋਂ ਬਜਬਜ ਘਾਟ ਤੇ ਹੋਇਆ ਤੇ ਬਾਬਾ ਗੁਰਦਿੱਤ ਸਿੰਘ ਨੇ ਛੁਪ ਜਾਂਦੇ ਨੇ, 6-7 ਮਹੀਨੇ ਬਾਹਰ ਰਹਿੰਦੇ ਨੇ। ਉਸ ਦੌਰਾਨ ਇੱਕ ਗੱਲ ਬੜੀ ਅਨਫੋਰਚੂਨੇਟ ਵੀ ਹੈ, ਉਹ ਇਹ ਵੀ ਹੈ ਕਿ ਜਿੰਨੀ ਇੰਡੀਆ ਦੀ ਲੀਡਰਸ਼ਿਪ ਸੀ ਉਸ ਵੇਲੇ, ਪੋਲੀਟੀਕਲ ਲੀਡਰਸ਼ਿਪ ਹੈ ਜੀ, ਕਿਸੇ ਨੇ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਜੋ ਵੈਨਕੂਵਰ 'ਚ ਹੋਇਆ, ਜਦੋਂ ਕਿ ਉਹ ਆਜ਼ਾਦੀ ਦੇ ਲਈ ਹੋਇਆ, ਪੂਰੇ ਭਾਰਤ ਦੀ ਆਜ਼ਾਦੀ ਲਈ, ਕਿਉਂਕਿ ਉਹ ਉਹਨਾਂ ਦੇ ਮਨਾਂ 'ਚੋਂ ਕੁਰਬਾਨੀ ਦਾ ਜਜ਼ਬਾ, ਆਜ਼ਾਦੀ ਦਾ ਜਜ਼ਬਾ, ਉਹ ਘੁਲਾਟੀਏ ਸੀ ਸੰਗਰਾਮ ਦੇ, ਹੈ ਜੀ, ਆਜ਼ਾਦੀ ਦੇ, ਪਰ ਉਹਨਾਂ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਫਿਰ ਐਂਡ ਦੇ ਉੱਤੇ ਜਦੋਂ ਮੁਲਾਕਾਤ ਹੁੰਦੀ ਗਾਂਧੀ ਜੀ ਦੇ ਨਾਲ ਆਪਣੀ ਬਾਬਾ ਗੁਰਦਿੱਤ ਸਿੰਘ ਦੀ, ਉਦੋਂ ਹੀ ਸੈਡ ਬਈ ਯੂ ਗਟ ਟੂ ਸਰੈਂਡਰ, ਐਂਡ ਸਰੈਂਡਰ ਵੀ ਉਹਨਾਂ ਨੇ ਕਿੱਥੇ ਕੀਤਾ? ਨਨਕਾਣਾ ਸਾਹਿਬ। ਕਹਿੰਦੇ ਨਨਕਾਣਾ ਸਾਹਿਬ ਸਰੈਂਡਰ ਕਰਨਾ ਹੀ 2 ਘੰਟੇ ਹੀ ਸਪੋਕ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਸਰੈਂਡਰ ਹੋਇਆ। ਉਦੋਂ ਉਹਨਾਂ ਦੇ ਨਾਲ ਜਿਹੜੀਆਂ ਸੰਗਤਾਂ ਸੀਗੀਆਂ ਨਾਲ ਉਹਨਾਂ ਦੇ। ਹਾਂਜੀ ਡਾਕਟਰ ਇੰਦਰਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੱਥ ਖੜਾ ਕੀਤਾ ਸੀ ਤੁਸੀਂ। ਅਸਲ ਵਿੱਚ ਜੀ ਜਿਹੜੇ ਆਪਣਾ ਇਹ ਕਾਮਾਗਾਟਾ ਮਾਰੂ ਜਹਾਜ਼ ਜਿਹੜਾ, ਕਿਉਂਕਿ ਕੈਨੇਡਾ ਗੌਰਮੈਂਟ ਨੇ ਇੱਕ ਰੂਲ ਪਾਸ ਕੀਤਾ ਸੀ ਬਈ ਉਹੀ ਯਾਤਰੀ ਇੱਧਰ ਆ ਸਕਦੇ ਨੇ ਜਿਹੜੇ ਡਾਇਰੈਕਟ ਜਹਾਜ਼ ਰਾਹੀਂ ਆਉਣ, ਕਿਉਂਕਿ ਡਾਇਰੈਕਟ ਕੋਈ ਵੀ ਜਹਾਜ਼ ਨਹੀਂ ਸੀ ਜਾਂਦਾ। ਔਰ ਉਸ ਚਾਲ ਨੂੰ ਫੇਲ ਕੀਤਾ ਗੁਰਦੇਵ ਸਿੰਘ ਜੀ ਨੇ ਜਦੋਂ ਹਾਇਰ ਕਰ ਲਿਆ ਉਹਨਾਂ ਨੇ,
ਦੂਜਾ ਇਹ ਹੈ ਵੀ ਜਦੋਂ ਬਾਜ-ਬਾਜ ਘਾਟ ਤੇ ਸ਼ਹੀਦ ਹੋਏ ਨੇ ਲੋਕ, ਸਿੰਘ ਸ਼ਹੀਦ ਹੋਏ ਨੇ, ਉਹਨਾਂ ਲਈ ਅਕਾਲ ਤਖਤ ਤੋਂ ਇੱਕ ਹੁਕਮਨਾਮਾ ਨਿਕਲਿਆ ਵੀ ਇਹਨਾਂ ਸ਼ਹੀਦਾਂ ਲਈ ਕੋਈ ਵੀ ਪਾਠ ਨਹੀਂ ਕਰਾਏਗਾ, ਕੋਈ ਵੀ ਅਰਦਾਸ ਨਹੀਂ ਕਰੇਗਾ। ਜਿਹੜਾ ਇਹਨਾਂ ਸ਼ਹੀਦਾਂ ਲਈ ਅਰਦਾਸ ਕਰੇਗਾ ਉਹ ਪਤਿਤ ਕਰਾ ਦਿੱਤੇ ਜਾਣਗੇ। ਇਸ ਤਰ੍ਹਾਂ ਦੀ ਲੀਡਰਸ਼ਿਪ ਉਸ ਸਮੇਂ ਧਾਰਮਿਕ ਜਿਹੜੀ ਇੱਥੇ ਕਾਬਜ਼ ਸੀ। ਲੋਕਾਂ ਨੂੰ ਆਜ਼ਾਦੀ ਦਾ ਨਾਂ ਨਹੀਂ ਸੀ ਪਤਾ, ਪਰ ਉਹ ਗਦਰ ਕਰਨ ਲਈ ਉਹਨਾਂ ਨੇ ਯਤਨ ਕੀਤਾ। ਇਸ ਕਿਸਮ ਦੀਆਂ ਘਟਨਾਵਾਂ ਸਾਡੀ ਕੌਮ 'ਚ ਵਾਪਰੀਆਂ ਨੇ। ਇਹਦਾ ਮਤਲਬ ਜਿਹੜੀ ਉਦੋਂ ਅਕਾਲ ਤਖਤ ਦੀ ਜਿਹੜੀ ਲੀਡਰਸ਼ਿਪ ਸੀ ਉਸ ਵੇਲੇ ਉਹ ਬ੍ਰਿਟਿਸ਼ ਗਵਰਨਮੈਂਟ ਦੇ ਅੰਡਰ ਹੀ ਸੀ, ਉਹਨਾਂ ਲਈ ਸੀ। ਜਿਵੇਂ ਬਿਲਕੁਲ ਜੀ, ਉਹਨਾਂ ਦੇ ਵਾਸਤੇ ਸੀ, ਕਿਉਂਕਿ ਰੂਪ ਸਿੰਘ ਤੋਂ ਉਹਨਾਂ ਨੇ ਸਰੋਪਾ ਦਵਾਇਆ ਸੀਗਾ ਡਾਇਰ ਨੂੰ, ਤੇ ਹੋਰ ਇਸ ਤਰ੍ਹਾਂ ਰੂਪ ਸਿੰਘ ਉਹਨਾਂ ਦਿਨਾਂ 'ਚ ਹੀ ਸੀ ਜੀ। ਬਿਲਕੁਲ ਬਿਲਕੁਲ। ਹਾਂਜੀ ਅਸਲ ਵਿੱਚ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤਾਂ ਉਹਨਾਂ ਦਾ ਮਤਲਬ ਇਹ ਸੀ ਕਿ ਅੰਮ੍ਰਿਤਸਰ ਦੀ ਸ਼ਕਤੀ ਜਿਹੜੀ ਹੈ ਉਹਨੂੰ ਕਮਜ਼ੋਰ ਕੀਤਾ ਜਾਏ। ਠੀਕ ਹੈ ਜੀ। ਔਰ ਸਿੱਖਾਂ ਦੇ ਬੜੇ ਬੜੇ ਮਖੌਲ ਵੀ ਕੀਤੇ ਜਾਂਦੇ ਸੀ, ਔਰ ਦਾੜੀ ਜਿਹੜੀ ਹੈ ਉਹਦੇ ਉੱਤੇ ਵੀ ਮਖੌਲ ਸ਼ੁਰੂ ਹੋ ਗਏ ਸਨ। ਔਰ ਗੌਰਮੈਂਟ ਨੂੰ ਰਿਪੋਰਟ ਜਾਂਦੀ ਸੀ ਬਕਾਇਦਾ ਵੀ ਅੰਮ੍ਰਿਤਸਰ ਹੁਣ ਗਿਣਤੀ ਜਿਹੜੀ ਹੈ ਉਹ ਘਟ ਗਈ ਹੈ, ਸਿੱਖ ਜਿਹੜੇ ਨੇ ਅੰਮ੍ਰਿਤਸਰ ਵੱਲੋਂ ਪਿੱਠ ਮੋੜਦੇ ਜਾਂਦੇ ਨੇ। ਇਸ ਕਿਸਮ ਦੀਆਂ ਪਾਲਸੀਆਂ ਅੰਗਰੇਜ਼ਾਂ ਨੇ ਕੀਤੀਆਂ ਤਾਂ ਕਿ ਕਿਤੇ ਖਾਲਸਾ ਰਾਜ ਨਵਾਂ ਗਿਆ ਸੀ ਕਿ ਸਿੱਖਾਂ 'ਚ ਕਿਤੇ ਜੋਸ਼ ਨਾ ਫੈਲ ਜਾਏ। ਠੀਕ ਹੈ ਜੀ, ਥੈਂਕ ਯੂ ਜੀ ਫॉर ਐਡਿੰਗ ਇਟ। ਹਾਂਜੀ ਵੀਰ ਜੀ, ਜਸਵੀਰ ਸਿੰਘ ਜੀ ਪਾਟਿਆ ਸਾਹਿਬ। ਹਾਂਜੀ ਵੀਰ ਜੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਉਸ ਵੇਲੇ ਕੈਨੇਡਾ ਦੇ ਵਿੱਚ ਜੋ ਸਿੱਖਾਂ ਦੀ ਪਾਪੂਲੇਸ਼ਨ ਸੀ ਜਦੋਂ ਕਾਮਾਗਾਟਾ ਮਾਰੂ ਉੱਥੇ ਪਹੁੰਚਿਆ ਹੈ, ਉਹ ਬਹੁਤ ਜ਼ਿਆਦਾ ਨਹੀਂ ਸੀ, ਲੇਕਿਨ ਉਹਨਾਂ ਅੰਦਰ ਵੀ ਸਾਰੀ ਖਬਰ ਸੀ। ਔਰ ਉਹ ਸਾਰੇ ਉਹਨੇ ਬੜੇ ਜ਼ਬਰਦਸਤ ਪ੍ਰੋਟੈਸਟ ਕੀਤੇ, ਔਰ ਉਸ ਪ੍ਰੋਟੈਸਟ ਦੇ ਵਿੱਚ ਵਾਇਲੈਂਸ ਵੀ ਹੋਈ। ਉਹ ਇੱਕ ਦੋ ਪੰਜਾਬੀ ਲੋਕਾਂ ਨੇ ਜਾ ਕੇ ਜੋ ਆ ਰਹੇ ਸੀ ਕਾਮਾਗਾਟਾ ਮਾਰੂ, ਉਹਦੀ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਸੀ। ਉਸ ਵੇਲੇ ਇਮੀਗ੍ਰੇਸ਼ਨ ਆਫਿਸਰ ਸੀਗਾ ਮਿਸਟਰ ਹਾਪਕਿੰਸ, ਤੇ ਉਹਨੇ ਜਾ ਕੇ ਫਿਰ ਐਕਸ਼ਨ ਲਿਆ ਵੀ ਇਹਨਾਂ ਲੋਕਾਂ ਨੂੰ ਉਤਰ ਨਾ ਦਿੱਤਾ ਜਾਵੇ। ਤੇ ਜਦੋਂ ਸਾਡੇ ਦੂਜਿਆਂ ਨੂੰ ਪਤਾ ਲੱਗਿਆ ਕਿ ਸਾਡੇ ਵਿੱਚੋਂ ਹੀ ਲੋਕਾਂ ਨੇ ਉਹਨਾਂ ਨੂੰ ਇਨਫਾਰਮ ਕੀਤਾ ਹੈ, ਉਹਨਾਂ ਨੇ ਮਾਰ ਦਿੱਤਾ। ਔਰ ਇਸੇ ਤਰ੍ਹਾਂ ਹੀ ਕੋਰਟ ਦੇ ਬਾਹਰ ਵੀ ਮਿਸਟਰ ਹਾਪਕਿੰਸ ਨੇ ਗੋਲੀ ਨਾਲ ਮਾਰ ਦਿੱਤਾ ਉਹਨਾਂ ਨੇ। ਸੋ ਮਤਲਬ ਇਹ ਹੈ ਕਿ ਸਾਡੇ ਲੋਕ ਭਾਵੇਂ ਥੋੜੀ ਗਿਣਤੀ ਸਨ ਫਾਰਨ ਮੁਲਕ ਦੇ ਵਿੱਚ ਵੀ, ਫਿਰ ਵੀ ਉਹਨਾਂ ਦੀ ਇਤਨੀ ਹਿੰਮਤ ਸੀਗੀ ਕਿ ਉਹ ਲੋਕ ਇਸ ਤੇ ਬੜੇ ਜਾਗਰੂਕ ਸੀਗੇ ਕਿ ਸਾਡੇ ਨਾਲ ਜੋ ਹੋ ਰਹੀ ਹੈ, ਜਾਤੀ ਹੋ ਰਹੀ ਹੈ, ਉਹਦਾ ਵਿਰੋਧ ਕਰਨ ਵਾਸਤੇ ਉਹਨਾਂ ਨੇ ਪੂਰੇ ਯਤਨ ਲਗਾਏ। ਸੋ ਇਹ ਗੱਲ ਵੀ ਸੋਚਣ ਵਾਲੀ ਹੈ। ਹਾਂਜੀ, ਉਦੋਂ ਵੈਨਕੂਵਰ ਦੇ ਵਿੱਚ ਉਹਨਾਂ ਨੇ ਜੀ ਕਹਿੰਦੇ ਸ਼ਰੇਆਮ ਪਬਲਿਕਲੀ ਗੁਰਦੁਆਰੇ ਸਾਹਿਬ ਅਨਾਉਂਸ ਕੀਤਾ ਵੀ ਜੇ ਉਹਨਾਂ ਨੇ ਕਿਹਾ ਸੀ ਨਾ ਜਹਾਜ਼ ਮੁੜ ਜੂ, ਲੇਕਿਨ ਸਾਡੇ ਕੋਲ ਸਮਾਨ ਹੈ ਨਹੀਂ, ਖਾਣ ਦਾ, ਰਹਿਣ ਦਾ, ਹੋਰ ਸਭ ਕੁਝ, ਕੋਲਾ ਵਗੈਰਾ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਬੇਸਿਕ ਨੈਸੈਸਿਟੀ ਤੋਂ ਹੈ ਨਹੀਂ। ਉੱਥੋਂ ਉਹਨਾਂ ਨੇ ਕਰਤਾ ਸੀ ਬਈ ਅਸੀਂ ਵੈਨਕੂਵਰ ਨੂੰ ਅੱਗ ਲਾ ਦੇਾਂਗੇ, ਵੈਨਕੂਵਰ ਫਨਾਹ ਕਰ ਦੇਾਂਗੇ। ਇੰਨੀ ਉਹਨਾਂ ਦੀ ਜ਼ਰੂਰਤ ਸੀ ਸਿੱਖਾਂ ਦੇ ਵਿੱਚ ਕਹਿਣ ਦੀ। ਕਹਿੰਦੇ ਜਦੋਂ ਉਹ ਖਬਰਾਂ ਸਰਕਾਰੀ ਦੁਆਰੇ ਵੀ ਪਹੁੰਚੀਆਂ ਤਾਂ ਉਹਨਾਂ ਨੇ ਸੋਚਿਆ ਵੀ ਹੈ ਇਹਨਾਂ 'ਚ ਇੰਨੀ ਸ਼ਕਤੀ ਹੈ, ਇੰਨੇ ਇਹ ਤਕੜੇ ਨੇ ਇਹ, ਤੇ ਆਹ ਕੁਛ ਕਰਨ ਨੂੰ ਫਿਰਦੇ ਆ। then they agreed, then they subdued ਬਈ ਹਾਂ ਅਸੀਂ ਤੁਹਾਡੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ, ਤੁਹਾਨੂੰ ਸਮਾਨ ਦੇਣ ਨੂੰ ਤਿਆਰ ਹਾਂ। although ਉਹਨਾਂ ਨੇ ਉਨੀ ਕੁਆਂਟਿਟੀ ਜਿੰਨੀ ਚਾਹੀਦੀ ਸੀ ਨਹੀਂ ਦਿੱਤਾ, ਪਰ ਫਿਰ ਵੀ ਉਹਨਾਂ ਨੇ ਦਿੱਤਾ, ਫਿਰ knowing ਬਈ ਅੰਦਰ ਕਮਿਊਨਿਟੀ ਦੇ ਵਿੱਚੋਂ ਵਿਦਰੋਹ ਹੋ ਜੂ ਨਹੀਂ ਬਹੁਤ ਭਾਰੀ। ਹਾਂਜੀ ਬਿਲਕੁਲ। anybody else wants to say anything on ਕਾਮਾਗਾਟਾ ਮਾਰੂ ਦੇ ਉੱਤੇ ਜੀ? ਚਲੋ ਥੈਂਕ ਯੂ। ਆਈ ਥਿੰਕ ਇਹ ਜਿਹੜਾ ਸਾਨੂੰ ਇਹ ਗੱਲ ਤੁਸੀਂ ਦੇਖੋ, ਇੱਕ ਗੱਲ ਬਿਲਕੁਲ ਕਲੀਅਰ ਆ ਜਾਂਦੀ ਹੈ, ਅਗਲੇ ਪੋਰਸ਼ਨ ਦੇ ਵਿੱਚ ਵੀ ਕਲੀਅਰ ਆ ਜੂਗੀ। ਜਦੋਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਉਹ ਹਮੇਸ਼ਾ ਆਪਣੀਆਂ ਚਾਲਾਂ ਖੇਲਦੀਆਂ, ਉਹ ਹਮੇਸ਼ਾ ਚਾਹੁੰਦੀਆਂ ਕਿਤੇ ਸਾਡੀ ਕੁਰਸੀ ਨਾ ਚਲੀ ਜਾਵੇ, ਸਾਡੀ ਕੁਰਸੀ ਨੂੰ ਕੋਈ ਹੱਥ ਨਾ ਪਾਵੇ, ਸਾਡੀ ਜਿਹੜੀ ਹੈ ਸੇਫਟੀ ਤੇ ਸਿਕਿਉਰਿਟੀ ਬਣੀ ਰਹੇ, ਸਾਡਾ ਰਾਜ ਭਾਗ ਵੱਧਦਾ ਫੁੱਲਦਾ ਰਹੇ, ਚੱਲਦਾ ਰਹੇ, ਤੇ ਲੋਕਾਂ ਦਾ ਚਾਹੇ ਗਲਾ ਘੁੱਟਿਆ ਜਾਵੇ। ਪਰ ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚ, ਚਾਹੇ ਉਹ ਜਦੋਂ ਸ਼ੁਰੂ ਤੋਂ ਹੀ ਲੈ ਲਓ ਤੁਸੀਂ, ਇਹ ਸਾਡੀਆਂ ਭਾਵਨਾਵਾਂ ਦੇ ਵਿੱਚ ਹੀ, ਸਾਡੇ ਇਹ ਖੂਨ ਦੇ ਵਿੱਚ ਹੀ ਹੈ ਵੀ ਅਸੀਂ ਆਪਣੇ ਆਪ ਹੀ ਆਜ਼ਾਦੀ ਨਾਲ ਨਹੀਂ ਜੀਣਾ, ਅਸੀਂ ਆਪਦਾ ਆਲਾ ਦੁਆਲਾ। ਸਾਡੇ ਤਾਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ ਦੇ ਵਿੱਚ ਉਹਨੇ ਕਿਹਾ ਜੇ ਮੈਨੂੰ ਬਦੋਸ਼ਾ ਸਮਝ ਕੇ ਛੱਡਣਾ ਤਾਂ ਜਿਹੜੇ ਬਾਕੀ ਫੜ ਕੇ ਰੱਖੇ ਨੇ ਰਾਜੇ ਮਹਾਰਾਜੇ, ਛੋਟੇ ਮੋਟੇ ਰਿਆਸਤਾਂ ਵਾਲੇ, ਇਹਨਾਂ ਨੂੰ ਵੀ ਛੱਡਣਾ ਪਊ। ਉਹਨਾਂ ਨੇ ਤਾਂ ਉਹਨਾਂ ਨੂੰ ਵੀ ਛਡਾਇਆ। ਹਾਂਜੀ, 52 ਦੂਜਿਆਂ ਨੂੰ ਵੀ, ਚਾਹੇ ਉਹੀ ਪਹਾੜੇ ਰਾਜੇ, ਉਹਨਾਂ ਦੇ ਬਜ਼ੁਰਗ ਜਿਹੜੇ ਸਕਸੈਸਰਸ ਵਗੈਰਾ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਨੇ ਔਖਾ ਟਾਈਮ ਵੀ ਬੜਾ ਦਿੱਤਾ, ਪਰ ਜੋ ਗੁਰੂਆਂ ਦੀ ਜਿਹੜੀ ਗੁਰੂ ਜੋਤੀ ਦੀ ਜਿਹੜੀ ਸੋਚ ਆ ਨਾ ਜੀ, ਉਹ ਸਰਬੱਤ ਦੀ ਭਲਾਈ ਵਾਲੀ ਹੈ, ਹਮੇਸ਼ਾ ਮਨੁੱਖਤਾ ਦੀ ਭਲਾਈ ਵਾਲੀ।
ਹਾਂਜੀ ਆਪਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਭਾਟੀਆ ਸਾਹਿਬ? ਤੁਹਾਡਾ ਹੱਥ ਖੜਾ ਕਿ नहीं ਨਹੀਂ? बस हाथ मेरा मैं कह देता जी। ਥੱਲੇ ਕਰ ਲਿਓ ਜੀ। ਹਾਂਜੀ ਚਲੋ ਹੁਣ ਆਪਾਂ ਅਗਲੇ ਟੌਪਿਕ ਵੱਲ ਚੱਲਦੇ ਹਾਂ ਜੀ। ਅਗਲਾ ਜਿਹੜਾ ਟੌਪਿਕ ਹੈ ਸਾਡਾ, ਪਿਛਲੇ ਦਿਨਾਂ ਦੇ ਵਿੱਚ ਹੀ ਅਸੀਂ ਦੇਖਿਆ ਸੀ ਵੀ ਜਦ ਛੋਟਾ ਘੱਲੂਘਾਰਾ ਜਿਹੜਾ ਕਿ ਅਪ੍ਰੈਲ 1746 ਤੋਂ ਸ਼ੁਰੂ ਹੁੰਦਾ ਤੇ ਉਹ ਜੂਨ 1746 ਤੱਕ ਰਹਿੰਦਾ ਚੱਲਿਆ। ਉਹ ਬਹੁਤ ਹੀ ਇੱਕ ਖੂਨੀ ਘੱਲੂਘਾਰਾ ਸੀ ਜਿਹਦੇ ਵਿੱਚ ਥੋੜੀ ਸਾਡੀ ਸਿੱਖਾਂ ਦੀ ਨਫਰੀ ਹੋਣ ਦੇ ਬਾਵਜੂਦ ਵੀ ਬਹੁਤ ਭਾਰੀ ਨੁਕਸਾਨ ਹੋਇਆ। ਉਹਦੇ ਬਾਰੇ ਕੀ ਆਲਾਸਕ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ ਉਹਨਾਂ ਨੂੰ ਤੁਸੀਂ ਚਾਨਣਾ ਪਾਓ ਜੀ, ਫਿਰ ਉਹਦੇ ਚ ਬਾਕੀਆਂ ਦੇ ਅਸੀਂ ਸਵਾਲ ਜਵਾਬ ਲਵਾਂਗੇ ਉਹਦੇ ਵਿੱਚ। ਹਾਂਜੀ ਹਾਂਜੀ ਡਾਕਟਰ ਇੰਦਰਜੀਤ ਸਿੰਘ। ਘੱਲੂਘਾਰਾ 1746 ਦੇ ਨੇੜੇ ਤੇੜੇ ਹੋਇਆ ਹੈ। ਜਿਵੇਂ ਤੁਸੀਂ ਦੱਸਿਆ ਵੀ 3 ਮਹੀਨੇ ਘੱਲੂਘਾਰੇ ਦੇ ਸ਼ਹੀਦੀਆਂ ਚਲਦੀਆਂ ਰਹੀਆਂ ਨੇ। ਇਸ ਤਰ੍ਹਾਂ ਕਰਕੇ ਜ਼ਿਕਰ ਆਉਂਦਾ ਹੈ ਕੋਈ ਏਮਨਾਬਾਦ ਸੀ, ਉੱਥੇ ਏਮਨਾਬਾਦ ਵਿੱਚ ਸਿੱਖ ਜਿਹੜੇ ਨੇ ਵਿਸਾਖੀ ਮਨਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ। ਤੇ ਜਿਹੜਾ ਜਸਪਤ ਰਾਏ ਸੀ ਸੂਬੇਦਾਰ ਸੀ, ਇਹ ਉਹਦਾ ਵੱਡਾ ਭਰਾ ਜਿਹੜਾ ਸੀ ਨਾ, ਉਹ ਚਾਹੁੰਦਾ ਸੀ ਇੱਥੇ ਸਿੱਖ ਵਿਸਾਖੀ ਨਾ ਮਨਾਉਣ। ਤੇ ਸਿੱਖਾਂ ਨੇ ਕੀ ਕੀਤਾ, ਵਿਸਾਖੀ ਮਨਾਉਣ ਲਈ ਤੰਬੂ ਜੇ ਲਾ ਲਏ। ਤੇ ਜਸਪਤ ਰਾਏ ਨੂੰ ਜਦੋਂ ਪਤਾ ਲੱਗਾ, ਉਹ ਵੱਡੀ ਗਿਣਤੀ ਵਿੱਚ ਉਹਨੂੰ ਫੌਜ ਲੈ ਕੇ ਉਹਨੇ ਹੱਲਾ ਕਰਤਾ। ਔਰ ਜਸਪਤ ਰਾਏ ਇੱਕ ਸਿੱਖ ਸ਼ਾਇਦ ਬਾਊ ਸਿੰਘ ਸੀ ਕੋਈ, ਏਦਾਂ ਨਿਸ਼ਾਨ ਸਿੰਘ ਸੀ ਕੋਈ, ਉਹਦੇ ਰਾਹੀਂ ਮਾਰਿਆ ਗਿਆ। ਤੇ ਜਸਪਤ ਰਾਏ ਜਦੋਂ ਮਾਰਿਆ ਗਿਆ ਤੇ ਉਹਦੀ ਪਤਨੀ ਜਿਹੜੀ ਸੀ ਉਹ ਲਖਪਤ ਰਾਏ ਉਹਦਾ ਭਰਾ ਸੀ, ਲਾਹੌਰ ਜਾ ਕੇ ਉਹ ਰੋਈ ਜਾ ਕੇ ਕਿ ਜਿਹੜਾ ਲਖਪਤ ਰਾਏ ਜਸਪਤ ਰਾਏ ਮਾਰਿਆ ਗਿਆ। ਇਸ ਵਿਰਲਾਪ ਨੂੰ ਸੁਣ ਕੇ ਲਖਪਤ ਰਾਏ ਵੱਡੀ ਫੌਜ ਲੈ ਕੇ 50-60 ਹਜ਼ਾਰ ਦੇ ਕਰੀਬ ਉਹ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਲਈ ਇਧਰ ਆ ਨਿਕਲਿਆ। ਔਰ ਕਾਹਨੂੰਵਾਨ ਦਾ ਛੰਭ ਪੰਡੋਰੀ ਤੱਕ ਜੰਗਲ ਹੀ ਜੰਗਲ ਹੁੰਦਾ ਸੀ। ਇੱਕ ਪਾਸੇ ਛੂਕ ਦਾ ਦਰਿਆ ਸੀ, ਇੱਕ ਪਾਸੇ ਖਤਰਨਾਕ ਛੰਭ ਸੀ। ਤੇ ਇਸ ਤਰ੍ਹਾਂ ਸਿੰਘ ਉਸ ਛੰਭ ਵਿੱਚ ਲੁਕੇ ਹੋਏ ਸਨ। ਸਿੰਘ ਜਿਹੜੇ ਸੀ ਰਾਤ ਬਰਾਤੇ ਦੁਸ਼ਮਣਾਂ ਦੇ ਤੰਬੂਆਂ ਨੂੰ ਲੁੱਟਦੇ ਸਨ ਤੇ ਫਿਰ ਛੰਭ ਵਿੱਚ ਆ ਜਾਂਦੇ ਸਨ। ਲਖਪਤ ਰਾਏ ਨੇ ਕੀ ਕੀਤਾ, ਇੱਕ ਪਾਸੇ ਖੂੰਖਾਰ ਕੁੱਤੇ ਵੀ ਛੱਡ ਦਿੱਤੇ, ਦੂਜੇ ਪਾਸੇ ਫੌਜ, ਤੇ ਤੀਜੇ ਪਾਸੇ ਆਪ ਘੇਰਾ ਪਾ ਕੇ, ਤੇ ਚੌਥੇ ਪਾਸੇ ਛੰਭ ਜੰਗਲ ਨੂੰ ਅੱਗ ਲਵਾਤੀ। ਇਸ ਤਰ੍ਹਾਂ ਇਸ ਯੁੱਧ ਵਿੱਚ 11,000 ਸਿੰਘ ਸ਼ਹੀਦ ਹੋਏ ਤੇ ਕੁਝ ਕਾਗ ਦੇ ਘੇਰੇ ਚੋਂ ਬਾਹਰ ਨਿਕਲ ਗਏ। ਔਰ ਇਹ ਲਖਪਤ ਰਾਏ ਇਤਨਾ ਇਹ ਕਹਿੰਦਾ ਹੁੰਦਾ ਸੀ ਮੈਂ ਵੀ ਬੇਦੀ ਖਾਨਦਾਨ ਦਾ। ਤੇ ਗੁਰੂ ਨਾਨਕ ਬੇਦੀ ਨੇ ਸਿੱਖ ਪੰਥ ਸ਼ੁਰੂ ਕੀਤਾ ਸੀ ਤੇ ਮੈਂ ਬੇਦੀਆਂ ਜਿਹੜਾ ਹੁਣ ਮੁਕਾਵਾਂਗਾ। ਖੱਤਰੀ, ਮੈਂ ਸੁਣਿਆ ਵੀ ਉਹ ਕਹਿੰਦਾ ਸੀ ਮੈਂ ਖੱਤਰੀ ਹਾਂ, ਮੈਂ ਖੱਤਰੀ ਹਾਂ ਤੇ ਮੈਂ ਮੁਕਾਵਾਂਗਾ। ਫਿਰ ਉਹਨੇ ਹੋਰ ਵੀ ਉਹਦੇ ਬਾਰੇ ਅਸੀਂ ਜ਼ਿਕਰ ਪੜ੍ਹਿਆ ਬਈ ਉਹ ਕਹਿੰਦਾ ਹੁੰਦਾ ਸੀ ਪੰਜਾਬ ਵਿੱਚ ਤੁਸੀਂ ਗੁੜ ਨਹੀਂ ਕਹਿਣਾ, ਰੋੜੀ ਕਹਿਣਾ। ਜਦੋਂ ਗੁੜ ਕਹੀਦਾ ਤੇ ਸਿੱਖਾਂ ਨੂੰ ਗੁਰੂ ਯਾਦ ਆ ਜਾਂਦਾ ਤੇ ਉਹਦੇ ਚ ਉਹਨਾਂ ਦੀ ਸ਼ਕਤੀ ਜਾਗਦੀ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਰੋੜੀ ਕਹੋ। ਇਹੋ ਜਿਹੇ ਭਰਾ ਸਨ ਜਿਹੜੇ ਕੱਟੜ ਜੇ। ਔਰ ਇਹਨਾਂ ਨੇ ਮੁਸਲਮਾਨਾਂ ਦੇ ਹਾਕਮਾਂ ਦੇ, ਯਾਹੀਆ ਖਾਨ ਸੀ ਉਸ ਸਮੇਂ ਪੰਜਾਬ ਦਾ ਗਵਰਨਰ, ਯਾਹੀਆ ਖਾਨ ਦੇ ਇਹ ਅੱਗੋਂ ਚਮਚੇ ਜੇ ਬਣੇ ਹੋਏ ਸਨ। ਇਸ ਤਰ੍ਹਾਂ ਸਿੱਖ, ਕਿਉਂਕਿ ਦੇਖੋ ਇਹ ਸਮਾਂ ਸੀਗਾ ਸਿੱਖ ਆਪਣੀ ਆਜ਼ਾਦੀ ਲਈ ਜੰਗ ਕਰ ਰਹੇ ਸਨ ਔਰ ਤਖਤ ਗੌਰਮੈਂਟ ਜਿਹੜੀ ਹੈ ਤਖਤ ਤੋਂ ਹਿਲ ਚੁੱਕੀ ਸੀ। ਕਿਉਂਕਿ ਜਿਹੜੀ ਮੁਗਲ ਹੈ ਬੰਦਾ ਬਹਾਦਰ ਇੱਕ ਵਾਰੀ ਰਾਜ ਕਰ ਚੁੱਕਾ ਸੀ, 1716 ਸ਼ਹੀਦ ਹੋਇਆ ਤੇ ਤਖਤ ਤੋਂ ਹਿੱਲੀ ਗੌਰਮੈਂਟ ਸਿੱਖਾਂ ਨੂੰ ਜ਼ੁਲਮ ਕਰਦੀ ਸੀ ਤਾਂ ਕਿ ਸਿੱਖ ਜਿਹੜੇ ਨੇ ਉਹ ਪੰਜਾਬ ਤੇ ਕਾਬਜ਼ ਨਾ ਹੋ ਸਕਣ। ਇਸ ਕਰਕੇ ਇਹਨੇ ਜ਼ੁਲਮਾਂ ਦਾ ਜਿਹੜਾ ਚੱਕਰ ਹੈ 1762 ਜਦੋਂ ਵੱਡਾ ਘੱਲੂਘਾਰਾ ਆਉਂਦਾ ਉਦੋਂ ਤੱਕ ਅਬਦਾਲੀ ਜਿਹੜਾ ਉਹ ਫਿਰ ਆਉਂਦਾ ਹੈ। ਇਸ ਤਰ੍ਹਾਂ ਇਹ ਸਿੱਖ ਕੌਮ ਜਿਹੜੀ ਹੈ, ਜਿਹੜੇ ਆਪਾਂ ਅਰਦਾਸ ਕਰਦੇ ਹਾਂ, ਜਿਹਨਾਂ ਬੰਨ ਕਰਾਏ, ਖਲਾਂ ਲਵਾਈਆਂ, ਖੋਪੜੀਆਂ ਦਵਾਈਆਂ, ਇਹ ਉਹ ਸਮਾਂ ਸੀਗਾ ਜਦੋਂ ਭਾਈ ਤਾਰੂ ਸਿੰਘ ਦੀ ਖੋਪੜੀ ਵੀ ਲਾਈ ਗਈ ਸੀ। ਔਰ ਇਹ ਉਹ ਸਮਾਂ ਸੀ ਜਦੋਂ 1752-53 ਵਿੱਚ ਬੱਚੇ ਬੀਬੀਆਂ ਨੇ ਸ਼ਹੀਦ ਕਰਵਾ ਕੇ ਟੋਟੇ ਕਰਾ ਕੇ ਗਲਾਂ ਝਾੜ ਪਾਏ ਸੀ। ਇਹ ਇਹੀ ਸਮਾਂ ਸੀ ਜਦੋਂ ਭਾਈ ਤਾਰੂ ਸਿੰਘ ਦੀ ਖੋਪੜੀ ਲਾਈ ਗਈ ਸੀ। ਤੋ ਇਸ ਸਮੇਂ ਸਿੱਖਾਂ ਤੇ ਬੇਤਹਾ ਜ਼ੁਲਮ ਹੋਏ ਨੇ
ਕਿਉਂਕਿ ਮੁਗਲਾਂ ਨੂੰ ਸਿੱਖਾਂ ਦੀ ਚੜ੍ਹਤ ਵਿੱਚ ਆਪਣੀ ਮੌਤ ਜਾਪਦੀ ਸੀ ਔਰ 1765 ਵਿੱਚ ਕੰਪਲੀਟ ਜਣੀਆਂ 12 ਮਿਸਲਾਂ ਦਾ ਰਾਜ ਹੋ ਗਿਆ ਸੀ। ਇਸ ਕਿਸਮ ਦਾ ਇਹ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਕਾਬਜ਼ ਹੋਣ ਦੀ ਜਿਹੜੀ ਜੰਗ ਹੈ ਉਹ ਸਿੱਖਾਂ ਤੇ ਸੀ। ਹਾਂਜੀ ਹਾਂਜੀ ਬਿਲਕੁਲ, ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਐਕਚੁਅਲੀ ਇਹ 1746 ਦੇ ਵਿੱਚ 2.5-3 ਮਹੀਨੇ ਚੱਲੇ ਆ। 10-11 ਹਜ਼ਾਰ ਇਤਿਹਾਸ ਦੇ ਵਿੱਚ ਨੰਬਰ ਵੇਟ ਕਰਦਾ। ਕੋਈ ਕਹਿੰਦਾ 8,000 ਸ਼ਹੀਦ ਹੋਇਆ, 3,000 ਗ੍ਰਿਫਤਾਰ ਹੋਇਆ, ਕੋਈ ਕਹਿੰਦਾ 10,000, ਕੋਈ 11,000। ਬਈ ਉਹ ਇੰਨੇ ਥੋੜੇ ਸਿੱਖ ਹੋਣ ਦੇ ਬਾਵਜੂਦ ਵੀ ਇੰਨੇ ਸਿੱਖ ਛੋਟੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋ ਗਏ ਸੀ। ਪਰ ਤੁਸੀਂ ਦੇਖੋ ਸਿੱਖਾਂ ਦੇ ਵਿੱਚ ਆਤਮਿਕ ਬਲ ਜਿਹੜਾ ਬਾਣੀ ਤੋਂ ਮਿਲਦਾ ਸੀ ਉਹਦੀ ਕਮੀ ਨਹੀਂ ਆਈ। ਉਹ ਆਤਮਿਕ ਬਲ ਉਹਨਾਂ 'ਚ ਇੰਨਾ ਸੀ, ਉਹ ਇੰਨੇ ਔਖੇ ਸਮੇਂ ਦੇ ਵਿੱਚ ਵੀ ਜਾਣ ਦੇ ਲਈ ਇੰਨੀਆਂ ਸ਼ਹੀਦੀਆਂ ਪਾਉਣ ਤੋਂ ਬਾਅਦ ਵੀ ਆਏ ਨਹੀਂ। 1748 ਦੇ ਵਿੱਚ 2 ਸਾਲਾਂ ਦੇ ਵਿੱਚ ਹੀ ਅੰਮ੍ਰਿਤਸਰ ਸ਼ਹਿਰ ਤੇ ਕਬਜ਼ਾ ਕਰਕੇ ਉਹਨਾਂ ਨੇ ਦਲ ਖਾਲਸਾ ਬਣਾ ਲਿਆ, ਜਿਹਦੇ 'ਚ ਫਿਰ ਮਿਸਲਾਂ ਵਗੈਰਾ ਦਾ ਜਿਹੜੀਆਂ ਮਿਸਲਾਂ ਸ਼ੁਰੂ ਹੁੰਦੀਆਂ ਨੇ। ਆਈ ਮੀਨ ਤੁਸੀਂ ਦੇਖੋ ਇੰਨੇ ਔਖੇ ਸਮੇਂ ਵਿੱਚੋਂ ਵੀ ਉਹ, ਜਿਸ ਤਰ੍ਹਾਂ ਇੱਥੇ ਦਾ ਜਾਰਜ ਪੈਟਨ ਸੀ ਨਾ, ਉਹ ਕਹਿੰਦਾ ਸੀ ਸਕਸੈਸ ਕੀ ਹੈ, ਉਹਨੇ ਡਿਫਾਈਨ ਕੀਤਾ ਸਕਸੈਸ ਇਜ਼ ਹਾਊ ਹਾਈ ਯੂ ਰੀਚ ਆਫਟਰ ਯੂ ਹਿੱਟ ਦ ਬਾਟਮ। ਬਈ ਇੰਨੇ ਔਖੇ ਸਮਿਆਂ ਦੇ ਵਿੱਚ ਦੀ ਅਸੀਂ ਜਾ ਕੇ ਵੀ ਫਿਰ ਸਿੱਖਾਂ ਨੇ ਫਿਰ ਸੰਗਠਨ ਹੋ ਕੇ ਮੱਲਾਂ ਮਾਰੀਆਂ, ਆਪਦੇ ਆਪ ਨੂੰ ਰੀਆਰਗੇਨਾਈਜ਼ ਕੀਤਾ। ਹਾਂਜੀ, ਇਸ ਜਿਹੜਾ ਘੱਲੂਘਾਰੇ ਦਾ ਇਤਿਹਾਸ ਆ, ਇਹਦੇ ਬਾਰੇ ਕੋਈ ਕਿਸੇ ਦੇ ਕੋਈ ਹੋਰ ਕੋਈ ਵਿਚਾਰ ਹੋਣ, ਕਿਸੇ ਨੇ ਆਪਦਾ ਕੋਈ ਵਿਊ ਪੁਆਇੰਟ ਦੇਣਾ ਹੋਵੇ। ਗਿਆਨੀ ਧਰਮ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ, ਛੋਟੇ ਘੱਲੂਘਾਰੇ ਬਾਰੇ? ਤੁਸੀਂ ਮਿਊਟ ਹੋ, ਅਨਮਿਊਟ ਕਰ ਲਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਡਾਕਟਰ ਵਾਸੂ ਜੀ ਨੇ ਬੜਾ ਸੋਹਣਾ ਦੱਸਿਆ, ਤੁਸੀਂ ਵੀ ਉਹਦੇ ਵਿੱਚ ਕਾਫੀ ਕੁਝ ਹੋਰ ਦੱਸਿਆ। ਇਹ ਗੱਲ ਇਹ ਆ ਵੀ ਘੱਲੂਘਾਰਾ ਜਿਹੜਾ ਹੈਗਾ ਠੀਕ ਆ, ਅਪ੍ਰੈਲ ਤੋਂ ਲੈ ਕੇ ਮਈ 17 ਤੱਕ ਇਹ ਛੋਟਾ ਘੱਲੂਘਾਰਾ ਅਸੀਂ ਮੰਨਦੇ ਹਾਂ। ਪਰ ਮੈਂ ਹੁਣ ਹੀ ਸੋਚ ਰਿਹਾ ਸੀ ਵੀ ਇਹ ਘੱਲੂਘਾਰਾ ਨਾ ਤੇ ਇਹ ਉਦੋਂ ਹੀ ਸ਼ੁਰੂ ਹੋਇਆ ਸੀ ਤੇ ਨਾ ਹੀ ਅਜੇ ਖਤਮ ਹੋਇਆ ਹੈ। ਕਿਉਂਕਿ ਜੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਜਦੋਂ ਆਨੰਦਪੁਰ ਛੱਡਣਾ ਪਿਆ, ਉਹ ਘੱਲੂਘਾਰਾ ਜਿਹਦੇ ਚ ਗੁਰੂ ਸਾਹਿਬ ਦਾ ਸਾਰਾ ਸਰਬੰਸ ਜਿਹੜਾ ਉਹ ਸ਼ਹੀਦ ਹੋਇਆ ਤੇ ਮੁੜ ਗੁਰੂ ਸਾਹਿਬ ਜੀ ਆਨੰਦਪੁਰ ਵੀ ਨਹੀਂ ਆ ਸਕੇ ਤੇ ਉਦੋਂ ਤੋਂ ਲਗਾਤਾਰ ਚੱਲਦਾ ਰਿਹਾ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਮਗਰ ਵੀ ਇਸੇ ਤਰ੍ਹਾਂ ਹੀ ਫੌਜ ਪਈ ਹੋਈ ਸੀਗੀ, ਜਿਵੇਂ ਛੋਟੇ ਘੱਲੂਘਾਰੇ ਦੇ ਸਿੰਘਾਂ ਦੇ ਦੁਆਲੇ ਹੋਏ ਸੀਗੇ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਆਲੇ ਦੁਆਲੇ ਲਗਾਤਾਰ ਇਹ ਚੱਲਦੀ ਰਹੀ ਵਹੀਰ ਜਿਹੜਾ ਜ਼ੁਲਮ ਸੀਗਾ। ਪਰ ਇਹ ਜਿੱਥੋਂ ਤੱਕ ਛੋਟੇ ਘੱਲੂਘਾਰੇ ਦਾ ਸੰਬੰਧ ਅੱਜ ਇਹੋ ਹੀ ਮੰਨਿਆ ਜਾਂਦਾ ਵੀ ਅਪ੍ਰੈਲ ਤੋਂ ਲੈ ਕੇ ਤੇ ਮਈ ਤੱਕ, 17 ਮਈ ਦਾ ਸ਼ਾਇਦ ਮੰਨਦੇ ਆ। ਤੇ ਉਹਦੇ ਵਿੱਚ ਜਿਹੜੇ ਮੈਂ ਥੋੜਾ ਜਿਹਾ ਇੱਕ ਗੱਲ ਕਰਦਾ ਵੀ ਜਦੋਂ ਜਸਪਤ ਰਾਏ ਜਿਹੜਾ ਵਾ ਉਹਦਾ ਸਿਰ ਭਾਈ ਨਬਾਹੂ ਸਿੰਘ ਨੇ ਹਾਥੀ ਤੇ ਚੜ੍ਹ ਕੇ ਲਾ ਦਿੱਤਾ ਸੀ, ਤੇ ਜਿਹੜਾ ਲਖਪਤ ਰਾਏ ਉਹਦਾ ਸਕਾ ਭਰਾ ਸੀ, ਤੇ ਇਹ ਜਿਹੜਾ ਯਾਹੀਆ ਖਾਨ ਲਾਹੌਰ ਦਾ ਸੂਬੇਦਾਰ ਸੀਗਾ, ਉਹਦਾ ਇਹ ਖਾਸ ਹੈਗਾ ਸੀ ਅਹਿਲਕਾਰ। ਇਹਨੇ ਕਹਿੰਦੇ ਨੇ ਕਿ ਯਾਹੀਆ ਖਾਨ ਦੇ ਪੈਰਾਂ ਤੇ ਆਪਣੀ ਪੱਗ ਲਾ ਕੇ ਰੱਖ ਦਿੱਤੀ ਸੀ ਕਿ ਜਦੋਂ ਤੱਕ ਸਿੱਖਾਂ ਦਾ ਖੁਰਾਕੋਜ ਖਤਮ ਨਹੀਂ ਹੁੰਦਾ ਮੈਂ ਉਦੋਂ ਤੱਕ ਪੱਗ ਨਹੀਂ ਸਿਰ ਤੇ ਬੰਨਾਂਗਾ। ਤੇ ਨਾਲ ਹੀ ਇਹਨੇ ਇਹ ਵੀ ਕਿਹਾ ਕਿ ਇੱਕ ਗੁਰੂ ਨਾਨਕ ਦੇਵ ਜੀ ਖੱਤਰੀ ਸੀ, ਜਿਹੜਾ ਪਹਿਲੇ ਆਪ ਜੀ ਗੱਲ ਕਰ ਚੁੱਕੇ ਹੋ ਕਿ ਗੁਰੂ ਨਾਨਕ ਦੇਵ ਜੀ ਖੱਤਰੀ ਸੀ, ਖੱਤਰੀ ਨੇ ਧਰਮ ਸ਼ੁਰੂ ਕੀਤਾ ਸੀ ਤੇ ਮੈਂ ਵੀ ਖੱਤਰੀ ਹਾਂ ਤੇ ਮੈਂ ਇਹ ਖਤਮ ਕਰਕੇ ਤੇ ਫੇਰ ਹੀ ਸਾਹ ਲਵਾਂਗਾ। ਤੋ ਇਹ ਫਿਰ ਜਿਹੜਾ ਹੈਗਾ ਛੋਟੇ ਘੱਲੂਘਾਰੇ ਦਾ ਜੇ ਬਹੁਤ ਚੰਗੀ ਤਰ੍ਹਾਂ ਭਾਈ ਵੀਰ ਸਿੰਘ ਜੀ ਹੋਰਾਂ ਨੇ ਜਿਹੜਾ ਬੀਬੀ ਸੁੰਦਰੀ ਨਾਵਲ ਲਿਖਿਆ ਨਾ, ਉਹਦੇ ਚ ਸਾਰਾ ਇਸੇ ਦਾ ਹੀ ਜ਼ਿਕਰ ਕੀਤਾ ਹੋਇਆ। ਤੋ ਇਹ ਜਿਹੜੀ ਗੱਲ ਬਾਕੀ ਆ ਕਿ ਸਿੱਖ ਜਿਹੜਾ ਆ ਉਦੋਂ ਤੱਕ ਹੀ ਸਿੱਖ ਜਿਉਂਦਾ ਵਾ ਜਦੋਂ ਤੱਕ ਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ। ਜਿਹੜਾ ਆਪ ਜੀ ਨੇ ਬਾਣੀ ਦੀ ਗੱਲ ਕੀਤੀ ਤੇ ਉਹਦੇ ਚ ਸਾਨੂੰ ਕੁਰਬਾਨੀ ਦੀ ਤੇ ਮਨੁੱਖਤਾ ਦੀ ਸੇਵਾ ਦੀ ਜਿਹੜੀ ਭਾਵਨਾ ਪ੍ਰਾਪਤ ਹੁੰਦੀ ਹੈ। ਹਾਂਜੀ ਹਾਂਜੀ, ਥੈਂਕ ਯੂ ਜੀ, ਵੈਰੀ ਗੁੱਡ। ਇਟਸ ਅ ਬਿਊਟੀਫੁਲ segue for us now to go towards ਅਸੀਂ ਆ ਰਹੇ ਹਾਂ something over here.
ਹਾਂਜੀ ਜਿਸ ਤਰ੍ਹਾਂ ਜਸਪਤ ਤੇ ਲਖਪਤ ਜਿਹੜੇ ਸੀਗੇ ਉਹ ਦੁਸ਼ਮਣ ਸੀ ਸਿੱਖਾਂ ਦੇ, ਐਟ ਦਾ ਸੇਮ ਟਾਈਮ ਉਸ ਵੇਲੇ ਮਹਾਰਾਜਾ ਕੌੜਾ ਮਲ ਵੀ ਸੀਗਾ, ਜਿਹਦੇ ਖਾਨਦਾਨ ਚੋਂ ਭਾਈ ਵੀਰ ਸਿੰਘ ਜੀ ਹੁੰਦੇ ਨੇ, ਉਹ ਸਿੱਖਾਂ ਦੀ ਮਦਦ ਕਰਦਾ ਸੀਗਾ ਚੋਰੀ ਛਪੋਰੀ, ਤੇ ਸੋ ਕੇ ਵੇ ਉਹਨਾਂ ਦੇ ਵਿੱਚ ਉਹਨੂੰ ਸਿੱਖ ਪਿਆਰ ਦੇ ਨਾਲ ਮਿੱਠਾ ਮਲ ਕਹਿੰਦੇ ਸੀਗੇ। ਤੋ ਇਸ ਤਰ੍ਹਾਂ ਜਿਹੜੀ ਬਦੀ ਤੇ ਕਹਿ ਲੋ ਜਾਂ ਚੰਗਾ ਤੇ ਮਾੜਾ ਨਾਲੋਂ ਨਾਲ ਹੀ ਚੱਲਦੇ ਆਏ ਨੇ। ਹਾਂਜੀ, ਤਾਂ ਸਾਨੂੰ ਯਾਦ ਰੱਖਣਾ ਚਾਹੀਦਾ ਬਈ ਜਿਹੜੀ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਆ ਸੰਖ ਜਪ ਸੰਖ ਪਾਉ ਦੂਜੇ ਸੰਖ ਮੂਰਖ ਅੰਖ ਹੋਰ, ਇਹ ਜਿਹੜਾ ਬਣਿਆ ਹੋਇਆ ਕਾਇਨਾਤ ਦਾ ਸਿਲਸਿਲਾ, ਇਹਦੇ ਤੇ ਅਸੀਂ ਜੇ ਚੰਗੇ ਤਰੀਕੇ ਦੇ ਨਾਲ ਰਹਿਣਾ ਤਾਂ ਗੁਰੂ ਦੇ ਅਸੂਲਾਂ ਤੇ ਚੱਲ ਕੇ ਹੀ ਰਹਿਣਾ, ਜਿਹੜੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ, ਉਹ ਹੀ ਮੁੜ ਸਾਨੂੰ ਆਤਮਿਕ ਸ਼ਕਤੀ ਦੇ ਸਕਦਾ। ਬਾਕੀ ਦੀਆਂ ਚੀਜ਼ਾਂ ਜਿਹੜੀਆਂ ਹਰ ਉਹ ਸਾਡੇ ਜੀਵਨ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਹੈ ਜੀ ਗੱਲ। ਇਹੀ ਤੁਸੀਂ ਦੇਖੋ ਇਤਿਹਾਸਕ ਪੱਖੋਂ ਵੀ ਦੂਜੀ ਪੱਖ ਜਿਹੜਾ ਹੈ ਵੀ ਉਹ ਬੜਾ ਜ਼ੁਲਮ ਦਾ ਸਮਾਂ ਸੀ ਇਹਨਾਂ ਜ਼ਕਰੀਆ ਖਾਨ ਦੇ ਵੰਨਿਓ, ਯਾਹਿਆ ਖਾਨ ਦੇ ਵੰਨਿਓ, ਤੇ ਉਦੋਂ ਜਿਹੜੇ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਸਰਕਾਰੀ ਕੰਮ ਕਰਦੇ ਸੀ, ਪਿਓ ਪੁੱਤਰ ਹੈ ਜੀ, ਪਿਓ ਜਿਹੜਾ ਸੀਗਾ ਹੈ ਜੀ ਸੁਬੇਗ ਸਿੰਘ ਸਰਕਾਰੀ ਦਫ਼ਤਰ ਕੰਮ ਕਰਦੇ ਸੀ। ਅਸੀਂ ਤਾਂ ਐਵੇਂ ਕਿ ਸਰਕਾਰੀ ਬੰਦਾ ਜੀ ਇਹ ਗਦਾਰ ਆ ਜੀ, ਇਹ ਉਹ ਆਏ ਆ, ਸਾਨੂੰ ਲੈਸਨ ਲੈਣ ਦੀ ਲੋੜ। ਉਹ ਸਰਕਾਰ 'ਚ ਵੀ ਕੰਮ ਕਰਦੇ ਸੀ, ਅੰਦਰੋਂ ਖਾਤੇ ਦਿਲ ਪੰਥ ਨਾਲ ਜੁੜਿਆ ਸੀ, ਸਿੱਖੀ ਕਿਰਦਾਰ ਸੀ, ਬਾਣੀ ਨਾਲ ਪਿਆਰ ਸੀ, ਤੇ ਸਿੱਖਾਂ ਦੀ ਮਦਦ ਵੀ ਕਰਦੇ ਸੀ ਜਿੱਥੋਂ ਤੱਕ ਹੋ ਸਕੇ। ਸਰਕਾਰੋਂ ਵੀ ਮਦਦ ਕਰਾਉਣ ਦੀ ਲਈ ਪੂਰੀ ਆਪਦੀ ਵਾਹ ਲਾਉਂਦੇ ਸੀ। ਪਰ ਜਦੋਂ ਸਿੱਖ ਪੰਥ ਜਦੋਂ ਵਾਰੀ ਆਈ ਅਸੂਲਾਂ ਦੇ ਉੱਤੇ ਉਹ ਚਰਖੜੀਆਂ ਤੇ ਵੀ ਚੜ ਗਏ ਪਿਓ ਪੁੱਤਰ। ਆਹ ਹੈ ਜਿਹੜਾ ਸਿੱਖੀ ਦਾ ਕਿਰਦਾਰ, ਜਿਹੜਾ ਸਾਨੂੰ ਜਿਹੜੇ ਔਖੇ ਸਮਿਆਂ ਦੇ ਵਿੱਚੋਂ, ਜਿਸ ਤਰ੍ਹਾਂ ਤੁਸੀਂ ਕੌੜਾ ਮਲ ਮਿੱਠਾ ਮਲ ਦੀ ਉਦਾਹਰਨ ਦੇ ਕੇ ਸਮਝਾਈ ਆ, ਤੇ ਆਹ ਜਿਹੜਾ ਕੁਰਬਾਨੀ ਦਾ ਆਦਰਸ਼ਾਂ ਦੇ ਉੱਤੇ ਪਹਿਰਾ ਦੇਣ ਦਾ ਜਿਹੜਾ ਜੀਵਨ ਆ, ਇਹਦੇ ਵੱਲ ਆ ਤੇ ਸਰਬੱਤ ਦੀ ਭਲਾਈ ਵਾਲੇ ਪਾਸੇ। ਮੈਂ ਸੈਗਮੈਂਟ ਕਰਾਂਗਾ ਇਹਨੂੰ ਹੋਰ, ਕਿਉਂਕਿ ਸਾਡੇ ਕੋਲੇ 9:40 ਦੇ ਕਰੀਬ ਟਾਈਮ ਹੋ ਚੱਲਿਆ। ਜਿਹੜਾ ਅਗਲਾ ਟੌਪਿਕ ਅਸੀਂ ਕਵਰ ਕਰਨਾ ਹੈ ਉਹ ਆਏ ਆ ਜੀ, ਜਿਵੇਂ ਮਨੁੱਖਤਾ ਦੀ ਭਲਾਈ ਦੀ ਗੱਲ ਕੀਤੀ ਹੈ, ਵੀ ਜਿਹੜਾ ਅਗਲਾ ਟੌਪਿਕ ਹੈ ਵੀ ਜਿਹੜਾ ਰਸ਼ੀਆ ਤੇ ਯੂਕਰੇਨ ਦੀ ਵਾਰ ਹੈ ਜਿਹੜੀ ਹੋ ਰਹੀ ਹੈ। ਤੁਹਾਨੂੰ ਲੜਾਈਆਂ ਦਾ ਕੀ ਪਤਾ ਹੀ ਆ, ਸਿੱਖਾਂ ਨਾਲ ਵੀ ਲੜਾਈਆਂ ਹੋਈਆਂ, ਜਿਹੜੀਆਂ ਰਾਜਸੀ ਤਾਕਤਾਂ ਹੁੰਦੀਆਂ, ਜਿਹੜੀਆਂ ਪਾਵਰ 'ਚ ਹੁੰਦੀਆਂ, ਉਹ ਜਿਹੜੇ ਮਾਈਨੋਰਿਟੀਜ਼ ਆ ਦੂਜੇ ਆ, ਉਹਨਾਂ ਨੂੰ ਦਬਾਉਣ ਦੀ ਉਹਨਾਂ ਦੀ ਇੱਛਾ ਹੁੰਦੀ, ਦੂਜੀ ਦੁਨੀਆ ਨੂੰ ਜਿੱਤਣ ਦਾ ਉਹਨਾਂ ਦਾ ਮਨ ਦੇ ਉੱਤੇ ਭਾਵਨਾ ਹੁੰਦੀ। ਈਵਨ ਜਿਹੜਾ ਪਿਊਟਨ ਹੈ ਇਸ ਵੇਲੇ, ਹੀ ਹੈਜ਼ ਇਨ ਮਾਈਂਡ ਜਿਹੜਾ ਓਰੀਜਨਲ USSR ਸੀ, ਮੈਂ ਰਸ਼ੀਆ ਨੂੰ ਆਈ ਵਾਂਟ ਟੂ ਐਕਸਪੈਂਡ ਅਗੇਨ ਆਫ ਦੀ ਟੈਰੀਟੋਰੀਅਲ ਯੂਰਿਸਡਿਕਸ਼ਨ ਵੀ, ਦੂਜੇ ਵੀ, ਤੇ ਸੋਵਰਨ ਨੇਸ਼ਨਸ ਜਿਹੜੀਆਂ ਬਣੀਆਂ ਹੋਈਆਂ ਨੇ, ਜਿਸ ਤਰ੍ਹਾਂ ਯੂਕਰੇਨ ਉਹਦੇ ਤੇ ਅਟੈਕ ਕੀਤਾ, ਕਹਿੰਦਾ ਸੀ ਦਿਨਾਂ ਦਾ ਹੀ ਖੇਲ ਆ, ਇੰਨੀ ਲੰਬੀ ਵਾਰ ਹੋ ਗਈ। ਉਸ ਵਾਰ ਦੇ ਵਿੱਚ ਵੀ ਜਦੋਂ ਇੰਨੀ ਲੋੜ ਪਈ ਸੇਵਾ ਦੀ, ਸਿੱਖੀ ਇਨ ਐਕਸ਼ਨ ਦੇ ਵਿੱਚ ਜਿਹੜਾ ਸੀਗਾ, ਸਾਡੇ ਕੋਲੇ ਸਾਡੇ ਧੰਨ ਭਾਗ ਨੇ ਬਈ ਭਾਟੀਆ ਸਾਹਿਬ ਉਹਨਾਂ ਦੀ ਲੜਕੀ ਹੈ ਹਰਵੀਰ ਕੌਰ, ਤੇ ਇਹਨਾਂ ਦੀ ਮਦਰ, ਦੇ ਵੈਂਟ ਟੂ ਯੂਕਰੇਨ ਇੱਕ ਦੋ ਵਾਰ। ਉੱਥੇ ਜਾ ਕੇ ਇਹਨਾਂ ਨੇ ਕੀ ਅੱਖੀਂ ਡਿੱਠਾ, ਜਿਹੜਾ ਆਈ ਵਿਟਨੈਸ ਅਕਾਊਂਟ ਹੈ ਜੋ ਇਹਨਾਂ ਨੇ ਸੇਵਾਵਾਂ ਵਗੈਰਾ ਕੀਤੀਆਂ, ਉਹ ਜਿਹੜੇ ਸਾਡੇ ਨਾਲ ਸ਼ੇਅਰ ਕਰਨਗੇ ਸਾਡੇ। ਹਾਂਜੀ ਹਰਵੀਰ ਕੌਰ ਜੀ, welcome again, and we're honored to have you share your views. Thank you, Ji. Do we have, can I share my screen? ਮੈਨੂੰ ਪਤਾ ਨਹੀਂ ਜੀ ਕਿਵੇਂ, ਜੇ ਕਰ ਸਕਦੇ ਹੋ ਦੇਖੋ, ਟਰਾਈ ਕਰਕੇ ਦੇਖ ਲਓ। if you make can her a host, make her a co-host. oh make her a co-host, so ਮੈਂ ਕਿਵੇਂ ਕਰਾਂਗਾ ਜੀ? ਉਹ ਆਪਣੇ ਨਹੀਂ ਮੈਂ ਨਹੀਂ ਹੈ ਜੀ, ਮੇਘਰਾ ਸਿੰਘ ਜੀ, are you there? Meghra I Singh see, ji? so he has to be there. Okay, no problem. I just wanted to show you some of the pictures. ਤੁਸੀਂ ਉਹ co-host ਬਣਾ ਦਿਓ ਜੀ ਹਰਵੀਰ ਕੌਰ ਨੂੰ। ਇੱਕ ਮਿੰਟ ਜੀ, ਉਹਨਾਂ ਨੇ ਸਕਰੀਨ ਸ਼ੇਅਰ ਕਰਨੀ ਹੈ। ਠੀਕ ਹੈ। ਹਾਂਜੀ ਕਰ ਸਕਦੇ ਹਾਂ। Thank you, Ji. So I'm going to just share a couple. I have a lot of presentations I've given over the last few. Yes, 1 year, I see think it. I've given You can hundreds take, of presentations at this point. So I'm just going to take you through some pictures, just because I think pictures speak really well to what's happened. A couple pictures here are from my trips, including my first trip with my mom. You see her here.
So right in the beginning, as the war started, as many of you may already have been following, we started going to the borders to help the escape refugees, said mostly women and children. And then later it was decided that only women could go and children could go, or grandparents or single fathers. So here, just to show you a couple pictures, we have a team on the ground called Six for All. Kumar Bridges Six for All. It's sort of is a Seva arm. And of course, of Kumar Bridges, and Kirpal uncle and my dad are both part of the council for that. So we will show you some photos to just give you a sense of what it was like. And this is a picture of Ukraine, just for your knowledge of what the country looks like. All these red areas are where the predominant number of attacks have occurred. The ones on the rightmost is what we call the conflict zone, which is the active conflict zone now. Kyiv is number 4. And that's where you've been hearing a lot about the recent attacks. Every day they're holding there's about 2 attacks per day of drones. Now, our Six for All team, the actual 6 that are part of this are the people in this picture on the top right. They are living in Kyiv. Now, there were a lot more 6 in Kyiv, but right now, many of them left because they could in the beginning. And for those that are left now in the country, they cannot leave because of being Ukrainian citizens. And most of them are being married to Ukrainian women. But I'm going to give you just a glimpse of the kind of the situation there. It's me in the left in the building that was destroyed at the conflict zone, which is number 1 in the picture, Kharkiv. So you get a sense of what does it feel to be like to be there. And 5 and 6 and 7 are the places where most of the public internally has gone to, which is called internally displaced people. 17 million people have been displaced. So I will just run through some pictures to give you a feeling and then explain to you how 6 have been involved and really what role that we're playing there. As we had an opportunity, and our family is, I guess, much more involved than most. And it is not easy to understand unless you go there, but these pictures really help you get a feeling for the challenges that they faced up till today. And this is just one of the many presentations I have given. And I wanted just to give you that feeling so that our role there hasn't been just a very subtle or superficial role. It's been very engaged. And over the last year, my intention has been, with the support of our Kumar Bridges team, again, we're a very small, humble team, but working with other NGOs like Rotary to get as much money there, but then also be the conduit to deliver that aid. So our Six for All team on the ground has been feeding over 1,000 families for 1 year now. And it's a lot of resources to keep that up. And this is not just a little langar. This is a 20 kilo bag of supplies that each person gets. Sugar, oil, things of that nature. So I bring that up so you get a sense of what that seva looks like. But now we've shifted to generators, infrastructure, helping educate others to come and do seva. And now most recently, we started doing more Sikh related activities for the Sikh Sangat on the ground. There are many Sikhs that are not of Punjabi descent. They are Ukrainian or have some Russian history, which most Ukrainians do because they are related. So we are doing Gurbani Vichar on Friday mornings, and Papa and Kirpal uncle both join, and my mother. And then we usually have about 3 other members from the Sangat there. Now, the Sangat is about 20 people at this point that we have connected with. Many are connecting with Kundalini that are from the 3HO out of Germany. And but our goal is that together we help them feel connected to the broader Sikh community and have an engagement. And I think this is a critical path. I don't want to say that we're on a missionary path, but we are doing what Guru Nanak Dev Ji did in terms of helping continue the conversation in places that otherwise might not seem ideal or not necessarily relevant. But we're planting those seeds now to strengthen that base. And we hope to establish a Sikh community center there. And once we can get some of these other non-Punjabi Sikhs
groomed and feeling more connected with us as a Sangat. And they're very proud to call themselves Ekunkar Bridges 6 for All team. And they carry that banner very, very beautifully. And I'd like to show you that, because I think that will continue on this theme about who are we, where we go, why do we go there, and what do we face. So I'll give you a quick image of what that logo looks like, because that is truly a unique representation that we don't expect. Let me just pull it up, please. Give me a second. Okay. I don't know if it's showing the screen yet. No, not yet. Yeah, here we go. Can you guys see it yet? No, not yet. I don't think the screen is showing it. I'm not sure why. Give me a second, please. Did I press share? So for some reason, it's not pulling up while I'm we can sharing, see it now. But I hope you can see my screen enough. Yes, I we wish can. I could get this to pull up fully. I'm not sure why it's not. But as you can see here, we have shown the Sikh faces in various forms. The non-Punjabi, non-Indian Sikh, those that follow the faith that may not keep their case, the children, the adults. And this goes on everything that we deliver. Every item that we deliver has this logo and this description. And this is in Ukrainian, says 6 for All. And here it says, Papa, maybe you can translate, because I'm not sure. Yeah, we are one humanity, or we are one mankind. Oh, we are one. And so this is who we are, and this is the kind of work we're doing. And I hope we can continue that, even though it's hard with not having a strong base, but we're developing that base. And I'm very proud that we have a presence and people know who Sikhs are there. That's good. It looks beautiful and marvelous. Amazing work. Thank you, all the work you are doing. Question I have is, how about you might have various challenges as far as safety and security is concerned, because you are in the war zone. Yeah. So you're right. And I have to be very honest. I am very amazed. I've been in places that the day and the place I was immediately after I left was bombed. And this has happened numerous times. And I just can't explain to you how it feels like it's not my hand in any way. And I feel like Vaheguru is like, moving things around, like open the door for me, walk there, go that path. I go there, and the next day, the hotel I was staying in, the next day, the neighborhood next to it was bombed. I was in Kharkiv, and the place I was standing in, which is that photo, I took that photo, and that same night, that place was bombed again. I was in the place that you saw me wearing a helmet. Oh, yes. We went to the war zone, and I insisted. I said, I need to see the war zone, because if I don't see it for myself, I cannot help you. But we went to the edge, which is the beginning of not the line of control, but right before the line of control, where it is the cities have been emptied out. We were going towards it, and we started getting bombed, and we had to literally run underground. And what I realized was that I become now very, I don't want to say I've become numb to this, but as a Sikh, I cannot forget that this is part of who we are. And it really gives me strength that this is okay. And having my mother come with me the first time, and her going on her own, and she wished to, it kind of breaks down those fears and reminds me of the fact that this is who we are. We're not supposed to back down. We're not supposed to be scared. And now people say to me, well, how are you doing this without fear? I said, I don't know. It's gone. I don't feel it. And that's all because of Vaheguru and that faith. Thank you. Thank you. Great job. Kudos to you. Very proud of you. Veerji Jasveer Singh, you as a father, or Penji Huni, if she's here, I mean, what do they think of Thodiyan ki koi reservation sigiyan, ya what would you give a suggestion to others? ਜਿਹੜੇ ਤੁਹਾਡੀ ਉਮਰ ਦੇ ਇੱਥੇ ਬਾਲ ਬੱਚੇ ਵਾਲੇ ਜਿਹੜੇ ਵੱਡੇ ਨੇ, what would you tell them? ਹਾਂਜੀ ਭੈਣ ਜੀ. Okay, she wants to speak. Go ahead.
ਹਾਂਜੀ ਹਾਂਜੀ ਕੋਈ ਨਹੀਂ ਹਾਂਜੀ ਭੈਣ ਜੀ ਬੋਲੋ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸਭ ਨੂੰ ਮਦਰਸ ਨੂੰ ਤੇ ਇਹੀ ਕਹਿਣੀ ਆ ਕਿ ਬਈ ਆਲਵੇਜ਼ ਜਿਹੜੇ ਬੱਚੇ ਕਰਨਾ ਚਾਹੁੰਦੇ ਨੇ ਔਰ ਖਾਸ ਕਰਕੇ ਉਹਨਾਂ ਦਾ ਪਾਥ ਉਹਨਾਂ ਨੂੰ ਪਤਾ ਹੈ ਕਿ ਵੀ ਉਹ ਆਪਣੇ ਗੁਰੂ ਦੇ ਹੁਕਮ ਦੇ ਹਿਸਾਬ ਨਾਲ ਚੱਲਦੇ ਪਏ ਨੇ ਅੱਗੇ ਤੇ ਉਹਨਾਂ ਦੇ ਜੋ ਇੱਕ ਅੰਦਰੀ ਖਿਆਲ ਨੇ ਅੰਦਰੀ ਪੈਸ਼ਨ ਨੇ ਤੇ ਉਹਨਾਂ ਨੂੰ ਪੂਰਾ ਸਾਨੂੰ ਸਪੋਰਟ ਕਰਨਾ ਚਾਹੀਦਾ ਹੈ ਤੇ ਅੱਗੇ ਵਾਹਿਗੁਰੂ ਸਾਰਿਆਂ ਨੂੰ ਪ੍ਰੋਟੈਕਟ ਕਰਨ ਵਾਲਾ ਹੋਈ ਹੈ ਅਸੀਂ ਆਏ ਆ ਜਾਣਾ ਤੇ ਸਾਰਿਆਂ ਨੇ ਹੀ ਹੈ ਹਾਂਜੀ ਪਰ ਉਹ ਪੈਥ ਜਿਹੜਾ ਤੁਸੀਂ ਚੂਜ਼ ਕਰਦੇ ਹੋ ਔਰ ਜਿਹੜਾ ਇਸਨੇ ਲਿਆ ਔਰ ਜਦ ਮੈਂ ਗਈ ਹਾਂ ਉਹ ਪੈਥ ਜਿਹੜਾ ਗੁਰੂ ਨੇ ਚੁਣਿਆ ਸੀ ਅਸੀਂ ਕੋਈ ਨਹੀਂ ਹੈ ਉਹਦੇ ਚ ਤੇ ਗੁਰੂ ਨੇ ਗਾਈਡ ਕੀਤਾ ਅਸੀਂ ਚਲੇ ਗਏ ਪਹੁੰਚ ਕੋਈ ਸੋਚ ਨਹੀਂ ਸਕਾ ਪਰ ਉਹ ਕਰਨ ਵਾਲਾ ਬਿਲਕੁਲ ਬੈਠਾ ਹੈ ਵਾਹਿਗੁਰੂ ਉਹ ਕਰਾਂਦਾ ਰਿਹਾ ਗਾਈਡ ਕਰਦਾ ਰਿਹਾ ਉਹ ਇਸ ਨੂੰ ਗਾਈਡ ਕਰ ਰਿਹਾ ਹੁਣ ਅੱਗੇ ਜਾਂਦੀ ਸੀ ਤੇ ਸਾਨੂੰ ਹੁੰਦਾ ਸੀਗਾ ਕਿ ਬਈ ਪਤਾ ਨਹੀਂ ਕਿੱਥੇ ਹੈ ਪਤਾ ਨਹੀਂ ਇਹ ਨਾ ਹੋ ਜਾਏ ਮੈਂ ਕਿਹਾ ਵਾਹਿਗੁਰੂ ਤੇਰੀ ਝੋਲੀ ਚ ਪਾਇਆ ਜੋ ਕਰਦੀ ਪਈ ਹੈ ਤੂੰ ਬਸ ਇਸਦਾ ਸਾਥ ਦਿੰਦਾ ਰਹਿ ਔਰ ਜੋ ਇਹਦੇ ਇਸਨੇ ਮਿਸ਼ਨ ਚੁੱਕਿਆ ਉਹਦਾ ਪੂਰਾ ਕਰਾ ਵਾਹਿਗੁਰੂ ਬਸ ਇਹੀ ਸਾਡੀ ਅਰਦਾਸ ਹੈ ਔਰ ਸਾਰੇ ਪੇਰੈਂਟਸ ਅੱਗੇ ਇਹ ਹੈ ਕਿ ਬੱਚੇ ਜੋ ਕੁਝ ਕਰਨਾ ਚਾਹੁੰਦੇ ਨੇ ਉਹ ਸਾਡਾ ਫਿਊਚਰ ਹਨ ਤੇ ਉਹਨਾਂ ਨੂੰ ਗੁਰੂ ਸਿੱਖੀ ਨਾਲ ਜੁੜੇ ਰਹਿਣ ਤੇ ਅੱਗੇ ਜਿੱਥੇ ਤੱਕ ਅਸੀਂ ਆਪਣਾ ਗੁਰੂ ਦਾ ਨਾਮ ਫੈਲਾ ਸਕਨੇ ਆ ਕਰੀਏ ਬਸ Thank you ji wonderful ਵਾਹਿਗੁਰੂ ਜੀ ਕੀ ਫਤਿਹ ਜੀ wonderful this is amazing work she is doing and you as parents are supporting her ਵੀਰ ਜੀ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ ਵੀਰ ਜੀ ਜਸਵੀਰ ਸਿੰਘ ਜੀ ਇਹਦੇ ਵਿੱਚ ਮੈਂ ਕਿਹਾ ਜੋ ਗੁਰੂ ਜੀ ਨੇ ਕਹਿ ਦਿੱਤਾ ਹੈ that is the substance ਗੱਲ ਸਿਰਫ ਜਿਸ ਆਪ ਜੀ ਨੇ ਪਹਿਲੇ ਕਿਹਾ ਹੈ ਕਿ ਨਾਲੇ ਨਾਮ ਚੜ੍ਹਦੀ ਕਲਾ ਤੇਰੇ ਪਰ ਸਰਬੱਤ ਦਾ ਭਲਾ ਦਰਅਸਲ ਸਾਡੀ ਜੋ ਜਾਂ ਹਰਵੀਰ ਦੀ ਜਾਂ ਫੈਮਿਲੀ ਦੀ ਸਪੋਰਟ ਹੈ ਉਸ ਨੂੰ to help the refugees and help them fight this aggression in a simple background way ਇਹ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਯੂਕਰੇਨ ਦੇ ਲੋਕਾਂ ਦੀ ਆਜ਼ਾਦੀ ਵਾਸਤੇ ਵੀ ਅਰਦਾਸ ਕਰਦੇ ਹਾਂ ਜਿੰਨੀ ਸਾਡੀ ਕੋਲ ਛੋਟੀ ਛੋਟੀ ਹਿੰਮਤ ਹੋ ਸਕਦੀ ਅਸੀਂ ਕਰ ਰਹੇ ਹਾਂ ਲੇਕਿਨ ਜਿਸ ਤਰ੍ਹਾਂ ਕਿ 1000 ਫੈਮਲੀਆਂ ਨੂੰ ਸਪੋਰਟ ਕਰਨਾ ਉਹਨਾਂ ਦਾ ਫੂਡ ਦਾ ਇੰਤਜ਼ਾਮ ਕਰਨਾ ਹੁਣ ਹਸਪਤਾਲਾਂ ਵਿੱਚ ਸਾਰੇ ਬਿਜਲੀ ਦਾ ਸਾਰਾ ਉਹਨਾਂ ਨੇ ਸਾਰਾ ਜੋ ਬੰਬ ਮਾਰ ਕੇ ਇੰਫਰਾਸਟ੍ਰਕਚਰ ਖਰਾਬ ਕਰ ਦਿੱਤਾ ਹੈ तो ख्याल आया कि हस्पतालों में जनरेटर चाहिए है जी ताकि वो अपना जो वुंडेड सोल्जर्स हैं उन्होंने सेवा कर सकें सो इलैक्ट्रिसिटी जी है बहुत जरूरी चीज़ है सो उस वास्ते ख्याल किया सो असी इनडायरैक्टली यूक्रेन की हेल्प कर रहे हैं ताकि वो जंग है वो अपने आज़ाद रह सकन और अपनी आज़ादी को मेनटेन कर सकन यही सिख का बेसिक रिश्ता है जिसमें कामगार शुरू किया घलूकारा गल हुई है सिख हमेशा ही शुरू तो ही गुरु नानक साहब तो लैके आजाद रहने की जी स्पिरिट है और दूजिया भी आजाद रहने वास्ते जो बेसिक भावना है बेसिक स्पिरिट है उन मेंटेन करने का एक वसीला है सो मैंने बड़ी खुशी है 4 बारी यूक्रेन जा चुकी है सर्दी 2-3 हफ्ते पहले आई है वापस सो वाहिगुरु भला करे उसको हिम्मत देवे और सेफ रखे all the best and blessings beta to you Uncle, anybody else from the platform Uncle, one thing I just wanted to say is I know that a lot of attention comes to me, but we, you know, youngsters, well, you can still qualify me as young just compared to some of you, I guess. But, you know, for my mom to go, Uncle, that is the most phenomenal thing that I hope it is remembered in history that you know, a senior member of our community and as a woman went. Today I haven't seen any senior members go, much less a senior member of our community as a woman go. And I hope that is remembered, that she broke those norms and she was fearless. And because she was fearless, the sense of fear never even entered my mind. So I just want to point that out, and I hope that similarly other parents, as they are role models for the children, are willing to be a little risk-taking, if that can be said. Right. Makes sense, Hanji. Kudos to you and your parents, beta both. Hanji, anybody else has any questions for Harveer Kaur?
Any Goli ji, you want to say something? You are saying hardcore activist. Here is activist right in front of you. Sikhi in action. What are you doing? जी जी मैं थोड़ी आजकल सेहत करके लो हूं इस वास्ते घट बोल रही हां जड़ा हुने बिटिया जी ने जड़ा हुनी जड़ा अपना शेयर कीता वे ए जड़ी भावना है ना ए ऑल ऑफ ए सडन आई नहीं है ना ए पेरेंट्स दी टीचिंग्स ने जिन्हां ने ए भावना उन्हां दे अंदर जगाई और आज तक जिंदा रहेगी क्योंकि उन्हां दे दैट हैज गॉन इनटू अ डीएनए ठीक है तो जड़ी चीज डीएनए विच चली जांदी है वो फिर कदी ओदा दैट्स अ पार्ट ऑफ लाइफ नाउ I believe she will go on doing all this seva and all that and I wish she should bless me also because I was doing it but right now I'm very low in society so मेरी blessings भी ने बच्ची दे नाल और मैं गुरु साहब अगे अरदास भी करांगी कि इस बच्ची नू होर भी जेड़ा उत्साह बख्शन और ये बच्ची इस तरह ही सेवा करती रहे और सारे नू बख्शन इनफैक्ट पर मैं आजकल काफी लो चल रही हां जी कोई नहीं वाहिगुरु भला करे थोनू भी वाहिगुरु भला करे थोनू भी चढ़दी कला बख्शे चंगी सेहत बख्शे डॉक्टर जनक सिंह जी तुसी कुछ कहना चाहोगे वाहिगुरू जी की फतेह जी डॉक्टर जनक सिंह जी तुसी कुछ कहना चाहोगे I'm really amazed at what she is doing there, and I wish her all the best. बाकी जितना प्रोग्राम हुआ बहुत सोना प्रोग्राम हुआ lot of things to know, some things for the first time, incredible history. मैं कुछ कहना चाहांगी मानवता दी सेवा जड़ा चैनल है उदे उत्ते है एपिसोड प्लीज पूरा जड़ा वे और YouTube पे शेयर करके ठीक है जी क्या कर देंगे जी हाँ जी वीर जी तुसी कुछ कहना चाहोगे वीर जी तुसी कह रहे सी कुछ कहना चाਹੁੰਦੇ ਹੋ डॉक्टर कृपाल सिंह जी तुसी कुछ देखो ये ਜਿਹੜੀ say that Harveer is doing a commendable work and this is really a living the teachings of the Guru Nanak instead of just giving lip service to it right Sikhi in action so to speak हाँ जी डॉक्टर वासु साहब तुसी जी मेरे दिल ਵਿੱਚ ਇਹ ਵਿਚਾਰ ਆਇਆ ਬਈ ਜਿਹੜੀ ਯੂਨੀਵਰਸਲ ਕੌਨਸ਼ੀਅਸਨੈਸ ਜੋ ਸਿੱਖਾਂ ਲਈ गुरु साहब ने प्रचारी सी कि सिख जेड़ा है वो विश्व है और सिख ते विश्व एक ने जे विश्व दुखी है तो सिख दुखी है जे विश्व सुखी है तो सिख संतन दुख पा के दुखी सुख पाए साधन के सुखी ਇਹੋ ਜਿਹੀਆਂ ਬੇਟੀਆਂ ਜਿਹੜੀਆਂ ਨੇ ਇਹਨਾਂ ਨੂੰ ਸਿੱਖ ਕੌਮ ਨੂੰ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਸ ਨੂੰ ਇੱਕ ਬਹੁਤ ਵੱਡਾ ਇੱਕ ਇਨਾਮ ਦੇਣਾ ਚਾਹੀਦਾ ਹੈ ਉਹ ਐਕਸਪੋਜੀਸ਼ਨ ਹੋਣੀ ਚਾਹੀਦੀ ਹੈ ਕਿ ਸਿੱਖ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਗੁਰੂ ਨਾਨਕ ਨੇ ਸ਼ੁਰੂ ਕੀਤੀ ਸੀ ਇਸ ਬੇਟੀ ਦਾ ਜੋ ਰੋਲ ਹੈ ਇਸ ਨੂੰ ਸਿੱਖ ਧਰਮ ਨੂੰ ਅੱਗੇ ਪ੍ਰਚਾਰਨਾ ਚਾਹੀਦਾ ਐਕਸਪੋਜੀਸ਼ਨ ਚਾਹੀਦੀ ਹੈ ਠੀਕ ਹੈ ਜੀ ਅਸੀਂ ਵੀ ਮੈਸੇਜ ਅੱਗੇ ਪਹੁੰਚਾਵਾਂਗੇ ਜੀ ਸਾਡੀ ਪਹੁੰਚ ਘੱਟ ਆ ਉਧਰਲੇ ਪਾਸੇ ਜੇ ਤੁਹਾਡੀ ਇੱਥੇ ਜਲੰਧਰੋਂ ਅੰਮ੍ਰਿਤਸਰ ਨੇੜੇ ਹੀ ਪੈਂਦਾ ਤੁਹਾਡੀ ਕਿਤੇ ਪਹੁੰਚ ਹੈ ਤਾਂ ਉੱਥੇ HEPC ਕੋਲੇ ਜਾਂ ਹੋਰ ਡੈਫੀਨਿਟਲੀ ਇਸ ਪੁਆਇੰਟ ਟੂ ਬ੍ਰਿੰਗ ਟੂ देयर ਅਟੈਂਸ਼ਨ ਹਾਂਜੀ ਅਥਾਰਟੀ ਵੀਰ ਜੀ ਜੋ ਓਰੀਜਨਲ ਅਥਾਰਟੀ ਸੀ ਯੂਕਰੇਨ ਦੇ ਵਿੱਚ ਉਹਨਾਂ ਨੇ ਹਰਵੀਰ ਨੂੰ ਮੈਡਲ ਆਫ ਆਨਰ ਵੀ ਦਿੱਤਾ ਹੈਗਾ ਉੱਥੇ ਯੂਕਰੇਨ ਤੇ ਜੀ ਵੈਰੀ ਨਾਈਸ ਕੰਗ੍ਰੈਚੁਲੇਸ਼ਨਸ ਮੁਬਾਰਕ ਭੈਣ ਜੀ ਦਲਜੀਤ ਕੌਰ ਤੁਸੀਂ ਕੁਝ ਕਹਿਣਾ ਚਾਹੋਗੇ ਬਸ same lot of love and blessings to Harveer that's very nice ਰਹੇ ਇਸੇ ਤਰ੍ਹਾਂ ਹੀ ਸੇਵਾ ਕਰਦੀ ਰਹੇ ਹਾਂਜੀ ਥੈਂਕ ਯੂ ਜੀ ਥੈਂਕ ਯੂ ਹਾਂਜੀ ਗਿਆਨੀ ਧਰਮ ਸਿੰਘ ਜੀ ਤੁਸੀਂ ਕੁਛ ਹਾਂਜੀ ਮੇਰੇ ਮਨ 'ਚ ਤੇ ਬਹੁਤ ਕੁਝ ਆ ਰਿਹਾ ਸੀਗਾ ਪਰ ਮੈਂ ਸਮਝਦਾ ਸਾਰੇ ਸ਼ਬਦ ਛੋਟੇ ਪੈ ਜਾਂਦੇ ਇਹ ਬੇਟੀ ਵਾਸਤੇ ਤੇ ਮੈਨੂੰ ਯਾਦ ਆ ਰਿਹਾ ਸੀਗਾ ਬੀਬੀ ਹਰਸ਼ਰਨ ਕੌਰ ਜਿਨ੍ਹਾਂ ਨੇ ਚਮਕੌਰ ਦੇ ਸ਼ਹੀਦਾਂ ਦਾ ਸਤਿਕਾਰ ਕੀਤਾ ਸੀਗਾ ਇੰਨੇ ਭਿਆਨਕ ਸਮੇਂ 'ਚ ਕਿ ਇਹੋ ਜਿਹੀਆਂ ਬੇਟੀਆਂ ਜਦੋਂ ਤੱਕ ਸਾਡੀ ਕੌਮ ਕੋਲ ਆ ਤੇ ਸਾਡਾ ਭਵਿੱਖ ਜਿਹੜਾ ਨਜ਼ਰ ਆਉਂਦਾ ਆ ਕਿਰਪਾ ਕਰੇ ਇਹਨਾਂ ਨੂੰ ਹੋਰ ਸੇਵਾ ਕਰਦਾ ਤੇ ਚੜ੍ਹਦੀ ਕਲਾ ਚ ਰਹਿੰਦਾ ਜਿਹੜਾ ਬਖਸ਼ਿਸ਼ਾਂ ਕਰਨ ਦੂਸਰੀ ਬੇਨਤੀ ਮੈਂ ਇਹ ਕਰਦਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹਨਾਂ ਕੋਲੋਂ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ ਕਿਉਂਕਿ ਠੀਕ ਹੈ ਕੋਈ ਚਲੋ ਆਪਾਂ ਹੀ ਸਾਰੇ ਨਾ ਜੀ ਆਪਾਂ ਹਿੰਮਤ ਕਰਕੇ ਇਹੋ ਜਿਹੇ ਬੱਚੇ ਜਿਨ੍ਹਾਂ ਦੇ ਮਤਲਬ ਜਿਹੜੇ ਟੋਟਲੀ ਡੈਡੀਕੇਟਿਡ ਨੇ ਉਹਨਾਂ ਨੂੰ ਲਿਆਣਾ ਚਾਹੀਦਾ ਵੋਟਾਂ ਤੇ ਆਖਿਰ ਅਸੀਂ ਉਹ ਪਾਣੀਆਂ ਨੇ ਠੀਕ ਹੈ ਜੀ ਠੀਕ ਹੈ
ਆਪਾਂ ਹੀ ਪਤਾ ਕੀ ਹੈ, ਖੁਸ਼ੀ ਦੇ ਵਿੱਚ ਆਪਾਂ ਸਾਰੇ ਇੱਕ ਜਕਾਰਾ ਛੱਡ ਦਿੰਦੇ ਆ, ਬੋਲੇ ਸੋ ਨਿਹਾਲ। ਹਾਂਜੀ, ਅਸੀਂ ਪ੍ਰੋਗਰਾਮ ਦੀ ਸਮਾਪਤੀ ਵੱਲ ਵਧ ਰਹੇ ਹਾਂ। ਹਾਂਜੀ ਸਰ ਮੇਘਰਾਜ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਬਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਦਾ ਧੰਨਵਾਦ, ਬੜੇ ਚੰਗੇ ਵਿਚਾਰ ਦਿੱਤੇ ਜੀ। ਮੈਂ ਤਾਂ 2-3 ਸ਼ਾਇਰੀ ਲਿਖੀ, ਇੱਕ ਸਪੈਸ਼ਲ ਹਰਵੀਰ ਕੌਰ ਦੇ ਨਾਲ ਲਿਖੀ ਜੀ। ਜਿੱਦਾਂ ਨਾ ब्राह्मणी विचारधारा में जो जिंदे इंसान भी मरे हुए इंसान के समान जी रहे थे, वही इंसान सिख धर्म की विचारधारा अपना कर जिंदा दिल इंसान के समान जी रहे थे। जिसने सिख धर्म की विचारधारा को अपनाया, उन्होंने मौत को देखकर भी पीछे कदम नहीं हटाया। चारों तरफ मौत का मंजर देखकर भी उन सिखों ने इंसानियत का धर्म निभाया। तो ये स्पेशल हरवीर कौर का नाम है जी। यूक्रेन, इराक तथा अन्य देशों में गुरु के सिखों ने इंसानियत के नाते सबको मदद पहुंचाई। हरवीर कौर और अन्य सिखों ने मानवता की सेवा करके गुरु की खुशियां पाई। वाहिगुरू जी का खालसा, वाहिगुरू जी। बहुत बढ़िया जी। हाँ जी, एंड ਦੇ ਉੱਤੇ ਮੈਂ ਇਹੀ ਕਹਾਂਗਾ ਜੀ ਕਿ ਜਿਹੜਾ ਅਗਲੇ ਹਫਤੇ ਅਸੀਂ ਜਿਹੜਾ ਟੂ ਬੀ ਕੰਟੀਨਿਊਡ ਜਿਹੜੇ ਟੌਪਿਕਸ ਨੇ, ਇਹਨਾਂ ਟੌਪਿਕਸ ਤੋਂ ਬਗੈਰ ਅਸੀਂ ਤੀਸਰਾ ਘੱਲੂਕਾਰਾ ਹੈ, ਜਿਹੜਾ ਵੱਡਾ ਘੱਲੂਕਾਰਾ ਜਿਹਨੂੰ ਕਹਿੰਦੇ ਨੇ, ਉਹ ਕਵਰ ਕਰਾਂਗੇ। ਤੇ ਜਿਹੜਾ ਉਸ ਤੋਂ ਵੀ ਅੱਗੇ ਜਿਹੜਾ ਰੀਸੈਂਟ ਘੱਲੂਕਾਰਾ ਸੀ, 25-40 ਸਾਲ ਹੋ ਗਏ, 1984 ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹੋਰ 40 ਗੁਰਦੁਆਰਿਆਂ ਤੇ ਜਿਹੜਾ ਅਟੈਕ, ਤੇ ਉਹ ਜਿਹੜਾ ਸੀਗਾ ਉਹਨੂੰ ਤੀਸਰੇ ਘੱਲੂਕਾਰੇ ਦੇ ਨਾਲ ਸਿੱਖ ਧਰਮ ਦੇ ਵਿੱਚ ਜਾਣਿਆ ਜਾ ਰਿਹਾ, ਇਹ ਉਹਨੂੰ ਡੈਜ਼ਿਗਨੇਸ਼ਨ ਦਿੱਤਾ ਹੋਇਆ, ਉਹਦੇ ਬਾਰੇ ਅਸੀਂ ਵਿਚਾਰ ਕਰਾਂਗੇ। ਹਾਂਜੀ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਵਿਊਜ਼ ਨੇ ਦਿੱਤੇ ਹੋਏ, ਉਹ ਸਾਰਿਆਂ ਦੇ ਇਹ ਕੋਈ ਅਫੀਸ਼ੀਅਲ ਪਾਲਿਸੀ ਨਹੀਂ ਹੈ ਵਾਇਸ ਆਫ ਮਾਨਵਤਾ ਦੀ, ਪਰ ਜੋ ਵੀ ਤੁਸੀਂ ਆਏ ਹੋ, ਆਪਦੇ ਵਿਚਾਰ ਦਿੱਤੇ ਨੇ, ਪਾਰਟਿਸਿਪੇਟ ਕੀਤਾ, ਤੁਹਾਡਾ ਸਾਰਿਆਂ ਦਾ ਹਾਰਦਿਕ ਧੰਨਵਾਦ। ਮਾਈ ਸਪੈਸ਼ਲ ਕੂਡੋਜ਼, ਲਵ, ਬਲੈਸਿੰਗਸ ਐਂਡ ਆਲ ਦਾ ਬੈਸਟ ਟੂ ਹਰਬੀਰ ਕੌਰ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।